गद दुख निकंदन अमरदास गुर हृदयत्यामो हृदयत्यामो श्री गुरु रामदास गुण गावो श्री अर्जन विघ्नन के नाशक विघ्नन के नाशक श्री हर गोविंद शुभ सुमत प्रकाशक श्री हर राय नमो कर जोरी नमो कर जोरी गुरु हर कृष्ण मनाए बहोरी गुरु तेग बहादुर परम केर पाला परम केर पाला श्री गुरु गोविंद सिंह विशाला गुरु तेग बहादुर परम केर पाला जी परम केर पाला श्री गुरु गोविंद सिंह बिसाला तरों तरा पर पुन पुन सीसा पुन पुन सीसा बंद हो बार बार जगदीशा तरों तरा पर पुन पुन सीसा पुन पुन सीसा बंद हो बार बार जगदीशा जिसमें है अमृत ज्ञान है माणक भगत बैराग ग्रंथ साहिब उदद बंदों करे अनुराग एकंकार सतगुरु तेहे प्रसाद सच होए वाहे गुरु जी की फतेह विघ्न विनाशन सोए एकंकार सतगुरु तेहे प्रसाद सच
होए। वाहे गुरु जी की फतेह, विघ्न विनाशन सोए। धन धन सच्चे पातशाह गरीब नवाज, दीन दुनिया दे मालक, चबर शतर तखत दे मालक, समर्थ गुरु, प्रतख गुरु, दीन दयाल, कृपाल, अंतरजामी, सुखां दे सागर, गरीब नवाज सच्चे पातशाह, हाजरा हजूर, जहरा जहूर, सर्ब कला भरपूर, लोक परलोक के रखियक, शब्दा अवतार सच्चे पातशाह, मुकत भुगत जुगत दे दाते, गरीब नवाज सच्चे पातशाह, सबना दे सांझे सतगुरु, धन धन सच्चे पातशाह गरीब नवाज अंतरजामी, धन धन श्री गुरु ग्रंथ साहिब जी महाराज, धन धन श्री गुरु ग्रंथ साहिब जी महाराज। बड़े ही प्यार दे नाल सब सिख संगत दोवें हाथ जोड़ के उच्चारण करो, धन धन श्री गुरु ग्रंथ साहिब जी महाराज, धन धन श्री गुरु ग्रंथ साहिब जी महाराज। फिर सारी संगत आखे कोई भी रसना वांझी ना रहे, प्रेम नाल सारे पातशाह नूं धन धन कहिए, सब संगत प्रेम नाल हाथ जोड़ के कहो जी धन धन श्री गुरु ग्रंथ साहिब जी महाराज, धन धन श्री गुरु ग्रंथ साहिब जी महाराज, धन धन श्री गुरु ग्रंथ साहिब जी महाराज, धन धन श्री गुरु ग्रंथ साहिब जी, धन धन श्री गुरु ग्रंथ साहिब जी महाराज, धन धन श्री गुरु ग्रंथ साहिब, धन धन श्री गुरु ग्रंथ साहिब जी महाराज, धन धन श्री गुरु ग्रंथ साहिब जी महाराज। हजूर सच्चे पातशाह जी की पवित्र हाजरी विखे सुभाईमान संगत जी, आप जी ने बड़े प्यार दे नाल, रस दे नाल, भाई साहब जी दे कोलों गुरबाणी दा पवित्र कीर्तन सरवण कीता, तेग बहादुर सी किरिया करी ना किन्हू आन। भाई साहब जी सतगुरु श्री गुरु तेग बहादुर साहब जी दी सिफत, जो दसवें पातशाह महाराज गरीब नवाज श्री गुरु गोबिंद सिंह साहब जी ने उच्चारण कीती, उस दा कीर्तन आप जी भाई साहब जी दे कोलों सुन रहे सीगे जी। जदों भी कोई गुरबाणी का शब्द सुनना है, बड़े ध्यान दे नाल उस शब्द नूं सुनना है, महाराज सच्चे पातशाह सानू की सिक्ख्या दे रहे ने, जां किहे अवस्था वाला जे भाई साहब शब्द पढ़ रहे ने, उह अवस्था साडे विच अजे हैगी है कि नहीं हैगी जी, जां जे बेनती वाला शब्द पढ़ रहे ते नाल आपां भी बेनतियां कर रहीआं जी, जे गुरु जी की वडियाई वाला शब्द पढ़ रहे ते नाल आपां भी रल के गुरु जी की वडियाई करनी है जी। कीर्तन किसी एक व्यक्ति ने नहीं, सारिया ने रल के करना हुंदा साध संगत जी। सो आप जी बड़े प्यार नाल गुरबाणी का कीर्तन सुन रहे सी, तेग बहादुर सी किरिया करी ना किन्हू आन। जो कार्य सतगुरु गुरु तेग बहादुर साहब जी ने किया, हुण तक वह कार्य किसी होर ने नहीं किया संगत जी। जो कला महाराज सच्चे पातशाह ने वरताई, तिलक जन्यू राखा प्रभ ताका, किनो बडो कलू मह साका। दसवें पातशाह खुद लिखते महाराज कहते, सिखो गुरु तेग बहादुर साहब जी ने कलयुग के समय में बड़ा वड्डा साका किया, कहन लगे बहुत वड्डी घटना वरती, कहन लगे कि ना गुरु साहब तिलकी लाउंदे सी ते ना महाराज ने जंजू पाया सीगा जी। तुसी गुरु साहबां दा जीवन पढ़ते सुनते हो, पर हर एक नाल गुरु जी प्यार करते ने, हर एक उत्ते बख्शिश करते ने। तिलक लाउंदे सन कश्मीर दे ब्राह्मण वीर, ते जनेऊ भी ओ पाउंदे सन, उन्हां आके महाराज नूं बेनती कीती सीगी, जेड़ा कार्ज आप नहीं करदे पर कोई शरण विच आया उन्हां नूं बचाउण वास्ते गुरु साहिब ने अपनी शहादत दित्ती है जी। इसे करके ना जी पुरातन जेड़े हिंदू वीर ने उन्हां दा बड़ा वधिया जीवन ते बड़ा अच्छा प्रभाव सीगा जी। परिवार विच जे तीन बच्चे ने, एक पुत नूं उन्हां ने सिख बनाउणा हुंदा सीगा जी, पुरातन समय विच सीगा जी। तुसीं वेख लो पुराने घरां दे विच जाके, जे चार पुत ने एक पुत नूं सिख बनाउणा, इस करके भी गुरु साहिब सच्चे पातशाह ने अपनी कुरबानी दे के साडे धर्म नूं बचाया है जी, साडे धर्म नूं बचाया। कल तुसीं सुणिया महाराज सच्चे पातशाह चांदनी चौंक विच गुरु तेग बहादुर साहब बैठे,
ਹਜ਼ਾਰਾਂ ਦੀ ਗਿਣਤੀ ਵਿੱਚ ਲੋਕ ਉੱਥੇ ਇਕੱਠੇ ਹੋਏ ਸੰਗਤ ਜੀ। ਉਹ ਲੋਕ ਵੇਖਣ ਆਏ ਸਨ ਵੀ ਕੀ ਬਣਦਾ। ਜਮਾਦਾਰ ਮਹਾਰਾਜ ਨੂੰ ਪੁੱਛਦਾ, ਸਤਿਗੁਰੂ ਕੋਈ ਅੰਤਿਮ ਇੱਛਾ ਆਪਣੀ ਦੱਸ ਦਿਓ। ਮਹਾਰਾਜ ਕਹਿਣ ਲੱਗੇ, ਇੱਥੇ ਖੂਹੀ ਹੈ, ਉਸ ਖੂਹੀ ਵਿੱਚੋਂ ਜਲ ਕੱਢ ਕੇ ਸਾਨੂੰ ਇਸ਼ਨਾਨ ਕਰਾ ਦੇ ਭਾਈ। ਮਹਾਰਾਜ ਸਾਹਿਬ ਨੇ ਉਹਦੇ ਨਾਲ ਇਸ਼ਨਾਨ ਕੀਤਾ ਅਤੇ ਆਪ ਸੱਚੇ ਪਾਤਸ਼ਾਹ ਰੁੱਖ ਦੇ ਹੇਠਾਂ ਬੈਠਣ ਲੱਗੇ ਅਤੇ ਉਹਨੂੰ ਆਖਿਆ ਤੇਗ ਚਲਾਉਣ ਵਾਲੇ ਨੂੰ। ਤੂੰ ਕਹਿਣ ਲੱਗੇ ਤੇਗ ਚਲਾਉਣੀ ਹੈ, ਜਦੋਂ ਸਾਡਾ ਪਾਠ ਕਰਨ ਤੋਂ ਬਾਅਦ ਸਿਰ ਝੁੱਕੇਗਾ ਉਦੋਂ ਤੂੰ ਆਪਣਾ ਕੰਮ ਕਰਕੇ ਵੇਖ ਲਈ। ਕਹਿਣ ਲੱਗੇ, ਉਹ ਕਹਿੰਦਾ ਤੁਹਾਨੂੰ ਡਰ ਨਹੀਂ ਲੱਗਦਾ? ਮਹਾਰਾਜ ਕਹਿੰਦੇ ਸਾਨੂੰ ਕਿਹੜਾ ਡਰ ਲੱਗਣਾ। ਕਹਿਣ ਲੱਗੇ, ਸਤ ਸੰਗਤ ਜੀ, ਭਾਈ ਜੈਤਾ ਜੀ ਜਿਨ੍ਹਾਂ ਨੇ ਮਹਾਰਾਜ ਜੀ ਦਾ ਸੀਸ ਲੈ ਕੇ ਜਾਣਾ ਸੀਗਾ, ਉੱਚਾ ਲੰਮਾ ਉਸ ਗੁਰਸਿੱਖ ਦਾ ਕੱਦ, ਮਹਾਰਾਜ ਸਾਹਿਬ ਨਾਲ ਪਿਆਰ ਬੜਾ ਜੀ, ਝੋਲੀ ਅੱਡ ਕੇ ਪਹਿਲਾਂ ਬੈਠੇ ਅਤੇ ਅੱਖਾਂ ਬੰਦ ਕੀਤੀਆਂ ਨੇ। ਗੁਰੂ ਸਾਹਿਬ ਜੀ ਦੇ ਸੀਸ 'ਤੇ ਤੇਗ ਚੱਲਦੀ ਹੋਈ ਮੈਂ ਆਪਣੀ ਅੱਖਾਂ ਨਾਲ ਵੇਖ ਨਹੀਂ ਸਕਦਾ ਜੀ। ਸਮਾਂ ਆਇਆ ਚਾਂਦਨੀ ਚੌਂਕ ਵਿੱਚ ਮਹਾਰਾਜ ਸਾਹਿਬ ਰੁੱਖ ਦੇ ਹੇਠਾਂ ਬੈਠ ਕੇ ਅਤੇ ਸ੍ਰੀ ਜਪਜੀ ਸਾਹਿਬ ਜੀ ਦੀ ਬਾਣੀ ਦਾ ਜਾਪ ਸੱਚੇ ਪਾਤਸ਼ਾਹ ਨੇ ਕੀਤਾ। ਜਪਜੀ ਸਾਹਿਬ ਜੀ ਦੀ ਬਾਣੀ ਬ੍ਰਹਮ ਗਿਆਨ ਹੈ ਸੰਗਤ ਜੀ। ਜੇ ਗੁਰੂ ਕਾ ਸਿੱਖ ਇਹਨੂੰ ਪੜ੍ਹਨਾ ਪੜ੍ਹਨ ਦਾ ਵਲ ਤਰੀਕਾ ਆ ਜੇ ਅਤੇ ਜਪਜੀ ਸਾਹਿਬ ਹਿਰਦੇ ਵਿੱਚ ਵੱਸ ਜਾਏ ਜੀ। ਕੱਲ੍ਹ ਹੀ ਸਾਨੂੰ ਦਰਬਾਰ ਸਾਹਿਬ ਇੱਕ ਸਿੰਘ ਮਿਲਿਆ ਜੀ। ਉਹ ਗੱਲਾਂ ਬਾਤਾਂ ਕਰਨ ਲੱਗ ਪਿਆ। ਉਹ ਕਹਿਣ ਲੱਗਾ ਕਿ ਇਹ ਸਮੇਂ ਗੁਰੂ ਸਾਹਿਬ ਨੇ ਬੜੀ ਮਿਹਰ ਕੀਤੀ, ਜਪਜੀ ਸਾਹਿਬ ਜੀ ਦੇ ਪਾਠ ਮੈਂ ਕਰਨ ਬੈਠਦਾ ਹੁੰਦਾ ਸਾਂ ਅਤੇ 75-75 ਪਾਠ ਦਿਹਾੜੀ ਦੇ ਹੋ ਜਾਂਦੇ ਸੀਗੇ ਜੀ। ਪਹਿਲਾਂ ਤਾਂ ਮੈਂ ਉਹਨੂੰ ਵੇਖ ਕੇ ਹੱਥ ਜੋੜੇ, ਮੈਂ ਕਿਹਾ ਵੀ ਤੂੰ ਧੰਨ ਹੈ ਭਾਈ। ਹਾਂਜੀ ਹੈ, ਉਮਰ ਉਹਦੀ ਨੌਜਵਾਨਾਂ ਵਾਲੀ ਹੈ ਜੀ, ਹੋ ਸਕਦਾ 20-ਕੁ ਸਾਲਾਂ ਦਾ ਹੋਏ ਜੀ ਉਹ ਜੀ। ਕਹਿਣ ਲੱਗਾ ਮੇਰਾ ਇੰਨਾ ਕੁ ਜਾਪ ਹੋ ਜਾਂਦਾ ਸੀਗਾ। ਮੈਂ ਕਿਹਾ ਉਸ ਸਮੇਂ ਅਤੇ ਹੁਣ ਜਾਪ ਛੁੱਟਿਆ, ਤੈਨੂੰ ਮਹਿਸੂਸ ਕੀ ਹੁੰਦਾ? ਕਹਿਣ ਲੱਗਾ ਬਸ ਉਦੋਂ ਤਾਂ ਜਿਹੜੇ ਬੰਨੇ ਜਾਈਦਾ ਸੀ ਕੰਮ ਆਪੇ ਹੋ ਹੀ ਜਾਂਦਾ ਸੀ। ਕਹਿਣ ਲੱਗਾ, ਸਾਲ ਪਹਿਲਾਂ ਦੀ ਗੱਲ ਦੱਸ ਰਿਹਾ ਸੀ ਉਹ, ਜਿਹੜੇ ਪਾਸੇ ਮੈਂ ਜਾਂਦਾ ਸਾਂ ਨਾ ਮੈਨੂੰ ਜ਼ੋਰ ਲਾਉਣ ਦੀ ਲੋੜ ਨਹੀਂ, ਕੰਮ ਆਪੇ ਮਨ ਹੋਏ ਪਏ ਹੁੰਦੇ ਸੀ ਸਾਰੇ ਜੀ, ਪੜ੍ਹਾਈ ਪਹਿਲਾਂ ਹੀ ਹੋਈ ਪਈ ਹੁੰਦੀ ਸੀ। ਕਹਿਣ ਲੱਗੇ, ਮੈਂ ਕਿਹਾ ਵੀ ਤੂੰ ਸੱਚ ਬੋਲ ਰਿਹਾ, ਗੁਰਬਾਣੀ 'ਚ ਬੜੀ ਤਾਕਤ ਹੈ ਜੀ, ਜਪਜੀ ਸਾਹਿਬ 'ਤੇ ਬੜੀ ਵੱਡੀ ਗੱਲ ਹੈ। ਮੂਲ ਮੰਤਰ ਹੈ ਨਾ ਜਿਹੜਾ, ਇੱਕ ਓਅੰਕਾਰ ਤੋਂ ਲੈ ਕੇ ਨਾਨਕ ਹੋਸੀ ਪੀ ਸੱਚ ਤੱਕ, ਕਈ ਗੁਰਮੁਖ ਪਿਆਰੇ ਗੁਰਪ੍ਰਸਾਦ ਤੱਕ ਵੀ ਮੰਨਦੇ, ਜਿੰਨਾ ਕੋਈ ਪੜ੍ਹੇ ਓਨਾ ਹੀ ਭਲਾ ਹੈਗਾ ਜੀ। ਜਿਹੜਾ ਮੂਲ ਮੰਤਰ ਹੈ ਇਹਦੀ ਵੀ ਜੇ ਬੰਦਾ ਪ੍ਰੇਮ ਨਾਲ ਕਮਾਈ ਕਰ ਲਏ ਤਾਂ ਇਹ ਵੀ ਬੰਦੇ ਨੂੰ ਬੜਾ ਬਲ ਬਖਸ਼ਦਾ ਜੀ। ਪਾਕਿਸਤਾਨ ਦਾ ਸਾਬਕਾ ਰਾਸ਼ਟਰਪਤੀ ਹੋਇਆ ਸਤ ਸੰਗਤ ਜੀ ਅਯੂਬ ਖਾਨ, ਪਾਕਿਸਤਾਨ ਦਾ ਨਾ ਜੀ ਸਾਬਕਾ ਰਾਸ਼ਟਰਪਤੀ ਹੋਇਆ, ਇੱਧਰੋਂ ਸਿੰਘ ਦਰਸ਼ਨ ਕਰਨ ਵਾਸਤੇ ਗਏ ਜੀ ਉੱਥੇ, ਅਤੇ ਉਹਦੇ ਘਰ ਵਿੱਚ ਗਏ ਜੀ, ਉਹ ਸਾਬਕਾ ਰਾਸ਼ਟਰਪਤੀ ਸੀਗਾ। ਹਾਂਜੀ, ਅਤੇ ਗੁਰਮੁਖੋ ਨੇ ਆਪਣੇ ਡਰਾਇੰਗ ਰੂਮ ਵਿੱਚ ਨਾ ਜੀ ਕੰਧ ਉੱਤੇ ਬੜਾ ਸੋਹਣਾ ਅਤੇ ਬੜਾ ਵੱਡਾ ਫੋਟੋ ਹੈ ਜੀ, ਉਹਦੇ ਉੱਤੇ ਉਹਨੇ ਇੱਕ ਓਅੰਕਾਰ ਤੋਂ ਲੈ ਕੇ ਮੂਲ ਮੰਤਰ ਸਾਰਾ ਹੀ ਲਿਖਿਆ ਸੀਗਾ ਜੀ। ਹਾਂਜੀ, ਔਰ ਗੁਰਮੁਖ ਪਿਆਰੇ ਦੱਸਦੇ ਵੀ ਸੋਨੇ ਦੇ ਫਰੇਮ ਦੇ ਵਿੱਚ ਉਹਨੇ ਮੜਾ ਕੇ ਰੱਖਿਆ ਸੀਗਾ ਜੀ। ਗੁਰੂ ਕੇ ਸਿੱਖ ਗਏ, ਉਹਨਾਂ ਵੇਖਿਆ ਵੀ ਗੁਰਬਾਣੀ ਮੂਲ ਮੰਤਰ ਹੈ, ਇਹਨੇ ਮੁਸਲਮਾਨ ਹੋ ਕੇ ਅਤੇ ਸੋਨੇ ਦੇ ਫਰੇਮ ਵਿੱਚ ਉਹ ਮੂਲ ਮੰਤਰ ਲਿਖ ਕੇ ਲਾਇਆ ਜੀ ਮੁਸਲਮਾਨ ਹੋ ਕੇ। ਉਹਨਾਂ ਪੁੱਛਿਆ ਜੀ ਇਹ ਕੀ ਗੱਲ ਹੈ, ਫਿਰ ਉਹਨੇ ਦੱਸਿਆ ਵੀ ਅੱਜ ਜਿਹੜਾ ਮੈਂ ਸਾਬਕਾ ਰਾਸ਼ਟਰਪਤੀ ਹਾਂ ਨਾ, ਉਹ ਗੁਰੂ ਨਾਨਕ ਸਾਹਿਬ ਜੀ ਦੀ ਕਲਾਮ ਕਰਕੇ ਹਾਂ। ਕਹਿਣ ਲੱਗਾ ਭਾਵ ਇਸ ਮੂਲ ਮੰਤਰ ਦੇ ਕਰਕੇ ਮੈਂ ਸਾਬਕਾ ਰਾਸ਼ਟਰਪਤੀ ਹੋਇਆ। ਕਹਿਣ ਲੱਗੇ ਰਾਸ਼ਟਰਪਤੀ ਦੀ ਕੁਰਸੀ ਤੋਂ ਮੈਂ ਰਿਟਾਇਰ ਹੋਇਆ ਇਸ ਮੂਲ ਮੰਤਰ ਦੀ ਬਖਸ਼ਿਸ਼ ਨਾਲ। ਉਹ ਕਹਿੰਦੇ ਕਿਵੇਂ? ਕਹਿਣ ਲੱਗੇ ਮੇਰਾ ਨਾਮ ਅਯੂਬ ਖਾਂ, ਬੱਚੇ ਮੇਰੇ ਨਾਲ ਦੇ ਦੋਸਤ ਮੈਨੂੰ ਅਜੂਬਾ ਅਜੂਬਾ ਕਹਿੰਦੇ ਹੁੰਦੇ ਸੀਗੇ ਜੀ, ਦਿਮਾਗ ਪੜ੍ਹਨ ਵਿੱਚ ਨਹੀਂ ਸੀ ਮੇਰਾ ਲੱਗਦਾ। ਕਈ ਬੰਦਿਆਂ ਦਾ ਸੁਭਾਅ ਹੁੰਦਾ ਸੰਗਤ ਜੀ, ਉਹਨਾਂ ਨੂੰ ਤੁਸੀਂ ਬੜੀ ਵਾਰੀ ਇੱਕ ਗੱਲ ਸਮਝਾਓ ਉਹਨਾਂ ਦੇ ਸਮਝ ਵਿੱਚ ਨਹੀਂ ਆਏਗੀ ਜੀ।
ਸਾਡੇ ਲਾਗੇ ਇਹੋ ਜਿਹੇ ਕਈ ਹੋਣਗੇ ਜੀ, ਇੱਕੋ ਗੱਲ ਉਹਨਾਂ ਨੂੰ ਜਿੰਨੀ ਵਾਰੀ ਮਰਜ਼ੀ ਸਮਝਾ ਲਓ ਉਹਨਾਂ ਦੇ ਸਮਝ ਵਿੱਚ ਨਹੀਂ ਆਏਗੀ ਜੀ। ਕਹਿਣ ਲੱਗਾ ਮੇਰਾ ਵੀ ਸੁਭਾਅ ਇਹੋ ਜਿਹਾ ਸੀ, ਮੈਨੂੰ ਸਮਝ ਨਹੀਂ ਆਉਂਦੀ ਜੀ, ਹਿਸਾਬ ਕਿਤਾਬ ਤਾਂ ਬਿਲਕੁਲ ਹੀ ਨਹੀਂ ਸਮਝ ਆਉਂਦਾ, ਸਿਰ ਤੋਂ ਲੰਘ ਜਾਂਦਾ ਸੀਗਾ ਜੀ। ਹਾਂਜੀ, ਜਿਹਨੂੰ ਆਪਾਂ ਮੈਥ ਕਹਿੰਦੇ ਹਾਂ ਜੀ, ਮੈਨੂੰ ਨਹੀਂ ਸੀ ਪੱਲੇ ਪੈਂਦਾ। ਕਹਿਣ ਲੱਗਾ ਸਕੂਲ ਮੈਂ ਜਾਣਾ ਅਤੇ ਮੈਨੂੰ ਝਿੜਕਾਂ ਬਣੀਆਂ ਪੈਣੀਆਂ, ਮਾਸਟਰ ਨੇ ਕੁੱਟਣਾ ਵੀ, ਅਤੇ ਮੈਂ ਦੋ ਤਿੰਨ ਦਿਨ ਸਕੂਲ ਨਾ ਗਿਆ ਜੀ, ਜਿਹਨੂੰ ਆਪਾਂ ਕਹਿੰਦੇ ਬੰਕ ਕਰਨਾ। ਹਾਂਜੀ, ਕਈ ਫੌਜਾਂ ਕਰਦੀਆਂ ਰਹੀਆਂ ਹੋਣਗੀਆਂ ਜੀ ਆਪਣੇ 'ਚੋਂ। ਕਹਿਣ ਲੱਗਾ ਮੈਂ ਸਕੂਲ ਦੇ ਟਾਈਮ ਨਾਲ ਘਰੋਂ ਨਿਕਲਣਾ ਅਤੇ ਗੁਰਦੁਆਰੇ ਜਾ ਕੇ ਬਹਿ ਜਾਣਾ ਅਤੇ ਛੁੱਟੀ ਦੇ ਟਾਈਮ ਨਾਲ ਘਰ ਪਹੁੰਚ ਜਾਣਾ ਜੀ। ਤਿੰਨ ਕੁ ਦਿਨ ਹੋ ਗਏ, ਉਹਨੇ ਵੇਖਿਆ, ਮਾਸਟਰ ਨੇ ਵਾਹਿਗੁਰੂ ਗ੍ਰੰਥੀ ਸਿੰਘ ਨੇ ਵੇਖਿਆ ਵੀ ਬੱਚਾ ਇਹ ਮੁਸਲਮਾਨ, ਗੱਜ ਕੇ ਆਖੋ ਆ। ਹੁਣ ਧਾਰਮਿਕ ਬੰਦਿਆਂ ਦੇ ਅੰਦਰ ਕੱਟੜਤਾ ਵਧੀ ਹੈ, ਪਹਿਲਾਂ ਇਹ ਕੱਟੜਤਾ ਨਹੀਂ ਸੀ ਹੈਗੀ ਜੀ। ਹੁਣ ਤਾਂ ਕਹਿੰਦੇ ਸਿੱਖ ਵੀ ਉਸ ਥਾਂ 'ਤੇ ਨਾ ਜਾਵੇ ਅਤੇ ਉਸ ਥਾਂ ਦਾ ਬੰਦਾ ਇਸ ਥਾਂ 'ਤੇ ਨਾ ਆਏ ਜੀ, ਕੱਟੜਤਾ ਵੱਧ ਗਈ ਜੀ। ਗ੍ਰੰਥੀ ਸਿੰਘ ਹੁਣਾਂ ਵੇਖਿਆ ਵੀ ਦੋ ਕੁ ਦਿਨ ਹੋ ਗਏ ਰੋਜ਼ ਆਉਂਦਾ, ਦੋ ਕੁ ਦਿਨ ਹੋ ਗਏ ਇਹਨੂੰ ਆਉਂਦਿਆਂ ਨੂੰ, ਆਉਂਦਾ ਸਕੂਲ ਦੇ ਟਾਈਮ ਹੈ ਅਤੇ ਜਦੋਂ ਸਕੂਲੋਂ ਛੁੱਟੀ ਹੁੰਦੀ ਉਦੋਂ ਇਹ ਉੱਠ ਕੇ ਜਾਂਦਾ। ਉਹਨਾਂ ਪੁੱਛਿਆ ਵੀ ਤੂੰ ਇੱਥੇ ਕੀ ਕਰਦਾ? ਉਹ ਕਹਿਣ ਲੱਗਾ ਮੈਂ ਨਲਾਇਕ ਬਹੁਤ ਹੈ, ਡਾਂਗਾਂ ਤੋਂ ਡਰਦਾ ਹੋਇਆ ਮੈਂ ਇੱਥੇ ਬੈਠਾ, ਮੈਨੂੰ ਜੋ ਅਧਿਆਪਕ ਸਮਝਾਉਂਦੇ ਮੈਨੂੰ ਸਮਝ ਨਹੀਂ ਆਉਂਦਾ। ਉਹ ਕਹਿੰਦੇ ਬਸ ਇੰਨੀ ਗੱਲ ਹੈ? ਕਹਿਣ ਲੱਗੇ ਹਾਂ। ਕਹਿਣ ਲੱਗੇ ਆਹ ਲੈ ਮੂਲ ਮੰਤਰ, ਉਹਨੂੰ ਮੂਲ ਮੰਤਰ ਲਿਖਾਇਆ ਜੀ, ਗੱਜ ਕੇ ਆਖੋ। ਅਤੇ ਮੈਂ ਸਿੱਧੀ ਜੀ ਅਤੇ ਸਪਸ਼ਟ ਜੀ ਗੱਲ ਕਰ ਰਿਹਾ, ਕਈ ਗੁਰਮੁਖ ਪਿਆਰੇ ਗੁਰਪ੍ਰਸਾਦ ਤੱਕ ਮੂਲ ਮੰਤਰ ਜਪਦੇ, ਕਈ ਨਾਨਕ ਹੋਸੀ ਵੀ ਸੱਚ ਤੱਕ ਜਪਦੇ ਨੇ, ਜਿੰਨਾ ਕੋਈ ਜਪੇ ਓਨਾ ਹੀ ਭਲਾ ਜੀ। ਕਮਾਈ ਕਰਨੀ ਹੋਵੇ ਨਾ ਅਤੇ ਇਕੱਲਾ ਇੱਕ ਓਅੰਕਾਰ, ਇੱਕ ਓਅੰਕਾਰ, ਇੱਕ ਓਅੰਕਾਰ ਆਖੀ ਜਾਵੋ, ਇਹ ਵੀ ਬਹੁਤ ਹੈ ਜੀ, ਇਹ ਵੀ ਬਹੁਤ ਹੈ। ਉਹਨਾਂ ਲਿਖਾ ਦਿੱਤਾ ਜੀ ਉਹਨੂੰ। ਕਹਿਣ ਲੱਗੇ ਲੈ ਗੁਰੂ ਗ੍ਰੰਥ ਸਾਹਿਬ ਜੀ ਦੇ ਲਾਗੇ ਬੈਠ ਕੇ ਨਾ ਇਹਦਾ ਜਾਪ ਕਰ। ਉਹ ਜਾਪ ਕਰਦਾ ਕਰਦਾ ਚਲੋ ਸਮਾਂ ਹੋ ਗਿਆ ਛੁੱਟੀ ਦਾ, ਉਹ ਘਰ ਪਹੁੰਚ ਗਿਆ, ਅਗਲੇ ਦਿਨ ਸਕੂਲ ਗਿਆ ਜੀ ਉਹ ਜੀ। ਮੂਲ ਮੰਤਰ ਦਾ ਪ੍ਰਤਾਪ, ਗੁਰੂ ਕੀ ਬਾਣੀ ਦਾ ਪ੍ਰਤਾਪ, ਗੱਲ ਜਪਜੀ ਸਾਹਿਬ ਦੀ ਕਰਨ ਲੱਗਾ ਸਾਂ। ਜਪਜੀ ਸਾਹਿਬ ਤੇ ਬਹੁਤ ਵੱਡਾ ਆਰੰਭਤਾ ਦਾ ਮੂਲ ਮੰਤਰ ਹੀ ਨਹੀਂ ਮਾਣ ਹੈਗਾ ਸੰਗਤ ਜੀ, ਇਹਦੇ ਵਿੱਚ ਬੜਾ ਬਲ ਹੈ, ਬੜਾ ਪ੍ਰਤਾਪ ਹੈ ਜੇ ਬੰਦਾ ਜਪ ਲਵੇ ਜੀ, ਜੇ ਬੰਦਾ ਲੱਗ ਜਾਏ। ਕਹਿਣ ਲੱਗੇ ਮਾਸਟਰ ਨੇ ਸੱਦਿਆ ਅਜੂਬਿਆ ਇੱਧਰ ਆ। ਮੈਂ ਡਰਦਾ ਹੋਇਆ ਉਹਦੇ ਕੋਲ ਗਿਆ, ਉਹਨੇ ਪੁੱਛਿਆ ਵੀ ਤੂੰ ਆਇਆ ਨਹੀਂ ਇੰਨੇ ਦਿਨ? ਮੈਂ ਡਰ ਰਿਹਾ ਸਾਂ, ਉਹਨੇ ਮੇਰੇ ਸਿਰ 'ਤੇ ਹੱਥ ਫੇਰ ਕੇ ਅਤੇ ਤੋਰ ਦਿੱਤਾ ਵੀ ਚੱਲ ਕੋਈ ਗੱਲ ਨਹੀਂ। ਜਦੋਂ ਮੇਰੇ ਮਾਸਟਰ ਨੇ ਮੈਨੂੰ ਮਾਰਿਆ ਨਹੀਂ ਨਾ ਗੁੱਸੇ ਨਹੀਂ ਹੋਇਆ, ਮੇਰੇ ਅੰਦਰ ਭਰੋਸਾ ਬੱਝਾ ਵੀ ਜੋ ਮੈਂ ਜਪ ਰਿਹਾ ਇਹਦੇ 'ਚ ਤਾਕਤ ਹੈਗੀ ਹੈ ਜੀ, ਇਹਦੇ ਵਿੱਚ ਤਾਕਤ ਹੈ, ਜੋ ਮਾਸਟਰ ਨੇ ਸਮਝਾਇਆ ਮੈਨੂੰ ਸਮਝ ਆ ਗਿਆ। ਕਹਿਣ ਲੱਗਾ ਮੇਰਾ ਮਨ ਹੋਰ ਦ੍ਰਿੜ ਹੋ ਗਿਆ ਵੀ ਵਾਕਈ ਇਹਦੇ 'ਚ ਤਾਕਤ ਹੈ। ਉਹ ਕਹਿਣ ਲੱਗਾ ਉਸ ਦਿਨ ਤੋਂ ਜਦੋਂ ਦਾ ਗ੍ਰੰਥੀ ਸਿੰਘ ਨੇ ਮੈਨੂੰ ਮੂਲ ਮੰਤਰ ਯਾਦ ਕਰਾਇਆ, ਅੱਜ ਤੱਕ ਇਹੋ ਜਿਹਾ ਕੋਈ ਦਿਨ ਨਹੀਂ ਹੈਗਾ ਜਦੋਂ ਮੈਂ ਮੂਲ ਮੰਤਰ ਦਾ ਜਾਪ ਨਹੀਂ ਕਰਦਾ ਜੀ। ਹੁਣ ਉਹ ਮੁਸਲਮਾਨ ਹੈ ਜੀ, ਗੁਰੂ ਸਾਹਿਬ ਜੀ ਦੀ ਬਾਣੀ ਤੋਂ ਕਿੰਨਾ ਵੱਡਾ ਉਹਨੇ ਲਾਭ ਲੈ ਲਿਆ ਜੀ, ਕਿੰਨਾ ਵੱਡਾ ਲਾਭ ਲੈ ਲਿਆ। ਆਪਾਂ ਤਾਂ ਗੁਰੂ ਕੇ ਸਿੱਖ ਹੈਗੇ ਹਾਂ ਜੀ, ਅਸੀਂ ਕਿਉਂ ਨਹੀਂ ਲਾਭ ਲੈ ਸਕਦੇ ਜੀ? ਗੱਲ ਤਾਂ ਸੰਗਤ ਜੀ ਜਪਣ ਦੀ ਹੈ, ਲੱਗਣ ਦੀ, ਹੁਣ ਤਾਂ ਜਪਣ ਨੂੰ ਹੀ ਬੜਾ ਗਲਤ ਮਲਤ ਕਹਿਣ ਲੱਗ ਪਏ ਜੀ, ਇੰਝ ਨਹੀਂ ਕਰਨਾ, ਉਂਝ ਨਹੀਂ ਕਰਨਾ, ਪਤਾ ਨਹੀਂ ਕੀ ਖੇਡ ਹੈ। ਗੁਰਬਾਣੀ ਦਾ ਜਾਪ ਬੜਾ ਸੁਖਦਾਈ ਹੈ। ਮਹਾਰਾਜ ਨੇ ਜਪਜੀ ਸਾਹਿਬ ਦਾ ਪਾਠ ਕੀਤਾ ਜੀ, ਨੌਵੇਂ ਪਾਤਸ਼ਾਹ ਨੇ ਚਾਂਦਨੀ ਚੌਂਕ 'ਚ ਬਹਿ ਕੇ ਅੰਤਮ ਆਵਾਜ਼ ਆਈ, ਜਿੰਨੀ ਨਾਮ ਧਿਆਇਆ ਗਏ ਮਸਕਤ ਕਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਮਹਾਰਾਜ ਨੇ ਸੀਸ ਝੁਕਾਇਆ ਅਤੇ ਫਿਰ ਇਸ ਤਰ੍ਹਾਂ ਹੋ ਗਏ, ਦੁਸ਼ਟ ਸੱਯਦ ਜਿਹੜਾ ਸੀਗਾ ਜੱਲਾਦ, ਉਹਨੇ ਸਾਧ ਸੰਗਤ ਜੀ ਤੇਗ ਚਲਾਈ, ਪਰ ਤੇਗ ਚਲਾਉਣ ਤੋਂ ਪਹਿਲਾਂ ਹੀ ਗੁਰੂ ਜੀ ਦਾ ਸੀਸ ਵੱਖਰਾ ਹੋ ਗਿਆ ਸੀਗਾ ਜੀ। ਕੱਲ੍ਹ ਤੁਸੀਂ ਸਾਰੀ ਕਥਾ ਸੁਣੀ, ਬੜੀ ਹਨੇਰੀ ਚੱਲੀ,
ਦਿਲ ਦਹਿਕ ਉੱਠੇ ਇੱਕਦਮ, ਧਰਤੀ ਕੰਬਣ ਲੱਗ ਪਈ ਅਤੇ ਸਾਧ ਸੰਗਤ ਜੀ ਮਹਾਰਾਜ ਜੀ ਦਾ ਸੀਸ ਇੱਕਦਮ ਉੱਡਦਾ ਹੋਇਆ ਭਾਈ ਜੈਤਾ ਜੀ ਦੀ ਝੋਲੀ ਵਿੱਚ ਪਹੁੰਚ ਗਿਆ ਜੀ। ਭਾਈ ਜੈਤਾ ਜੀ ਉੱਠੇ, ਦਿੱਲੀ ਤੋਂ ਬਾਹਰ ਚੱਲੇ ਜੀ। ਜਿੰਨਾ ਚਿਰ ਤੱਕ ਭਾਈ ਜੈਤਾ ਜੀ ਦਿੱਲੀ ਤੋਂ ਬਾਹਰ ਨਹੀਂ ਨਾ ਹੋ ਗਏ ਸੰਗਤ ਜੀ, ਉਨਾ ਚਿਰ ਤੱਕ ਹਨੇਰੀ ਚੱਲਣੀ ਬੰਦ ਨਹੀਂ ਸੀ ਹੋਈ ਜੀ। ਕਿਸੇ ਨੂੰ ਵੇਖਦਾ ਨਹੀਂ ਕੁਛ, ਹਨੇਰੀ ਬੰਦ ਹੋਈ ਅਤੇ ਮਹਾਰਾਜ ਸਾਹਿਬ ਦਾ ਧੜ ਪਿਆ ਹੋਇਆ ਸੀਗਾ ਉੱਥੇ ਜੀ। ਸੀਸ ਉਹਨਾਂ ਬੜਾ ਲੱਭਿਆ ਅਤੇ ਸੀਸ ਮਹਾਰਾਜ ਦਾ ਲੱਭਿਆ ਹੀ ਕੋਈ ਨਹੀਂ। ਹੁਣ ਇਹਦੇ ਤੋਂ ਅੱਗੇ ਜੋ ਕਥਾ ਪ੍ਰਸੰਗ ਹੈ ਉਹ ਆਪਾਂ ਬੜੇ ਪਿਆਰ ਦੇ ਨਾਲ ਸੁਣਨਾ। ਦਿੱਲੀ ਇੱਕਦਮ ਵਿਆਕੁਲ ਹੋ ਗਈ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸੀਸ ਉਤਰਿਆ ਜੀ। ਦਿੱਲੀ ਦੀ ਧਰਤੀ ਇੱਕਦਮ ਵਿਆਕੁਲ ਹੋ ਗਈ। ਉੱਧਰ ਦੇਵੀ ਦੇਵ ਅਤੇ ਆਪ ਸੱਚੇ ਪਾਤਸ਼ਾਹ ਜੀ ਨੂੰ ਸੋਨੇ ਦੀ ਪਾਲਕੀ ਵਿੱਚ ਬਿਠਾ ਕੇ ਗੁਰੂ ਜੀ ਦੇ ਸੂਖਸ਼ਮ ਸਰੀਰ ਨੂੰ ਅਤੇ ਸੱਚਖੰਡ ਲੈ ਕੇ ਚੱਲੇ ਨੇ ਜੀ। ਸੱਚਖੰਡ ਲੈ ਕੇ ਚੱਲੇ ਨੇ। ਆਓ ਬੜੇ ਪਿਆਰ ਦੇ ਨਾਲ ਸਾਰੀ ਸੰਗਤ ਤੇਰੇ ਤੋਂ ਅੱਗੇ ਕਥਾ ਸਰਵਣ ਕਰੀਏ। ਜੋੜੋ ਦੋਵੇਂ ਹੱਥ, ਗੁਰੂ ਸਾਹਿਬ ਜੀ ਦੇ ਚਰਨਾਂ ਦਾ ਧਿਆਨ ਧਰੋ, ਪ੍ਰੇਮ ਨਾਲ ਸਾਰੇ ਕਹੋ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ, ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ, ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ, ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ, ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ, ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ, ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ, ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ, ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ। ਸਭ ਸਿੱਖ ਸੰਗਤ ਗੱਜ ਕੇ ਆਖੋ ਜੀ, ਸ੍ਰੀ ਵਾਹਿਗੁਰੂ ਸਾਹਿਬ ਜੀ, ਰੱਖੋ ਜੀ ਸਤਨਾਮ, ਸ੍ਰੀ ਵਾਹਿਗੁਰੂ ਸਾਹਿਬ ਜੀ, ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਹਾਂਪ੍ਰਕਾਸ਼ ਗਗਨਮੈ ਹੋਵਾ, ਸ਼ੁੱਧ ਆਤਮਾ ਕਿਨਹੂੰ ਜੋਵਾ। ਭਾਈ ਸਾਹਿਬ ਭਾਈ ਸੰਤੋਖ ਸਿੰਘ ਜੀ ਲਿਖਦੇ, ਜਦੋਂ ਮਹਾਰਾਜ ਦਾ ਸੂਖਸ਼ਮ ਸਰੀਰ ਸੱਚਖੰਡ ਨੂੰ ਜਾ ਰਿਹਾ ਨਾ, ਅਤੇ ਅਸਮਾਨ ਦੇ ਵਿੱਚ ਇੱਕ ਅਜੀਬ ਤਰ੍ਹਾਂ ਦਾ ਸਫੇਦ ਪ੍ਰਕਾਸ਼ ਹੋਇਆ ਜੀ। ਜਦੋਂ ਸਾਰੀਆਂ ਗੁਪਤ ਰੂਹਾਂ ਮਹਾਰਾਜ ਨੂੰ ਇਕੱਠੀਆਂ ਹੋ ਕੇ ਲੈਣ ਆਈਆਂ, ਅਜੀਬ ਤਰ੍ਹਾਂ ਦਾ ਨਾ ਸਫੇਦ ਪ੍ਰਕਾਸ਼ ਹੋਇਆ, ਪਰ ਉਹ ਸਾਰਿਆਂ ਨੇ ਨਹੀਂ ਵੇਖਿਆ, ਕਮਾਈ ਵਾਲੇ ਜਿਹੜੇ ਬੰਦਗੀ ਵਾਲੇ ਸੀ ਉਹਨਾਂ ਨੂੰ ਹੀ ਵਿਖੇ ਜੀ, ਜਾਂ ਜਿਨ੍ਹਾਂ ਦੀ ਆਤਮਾ ਸ਼ੁੱਧ ਸੀਗੀ ਜੀ ਉਹਨਾਂ ਨੂੰ ਉਹ ਸਫੇਦ ਪ੍ਰਕਾਸ਼ ਵਿਖਿਆ, ਬਾਕੀ ਨਹੀਂ ਕਿਸੇ ਨੂੰ ਉਹ ਵਿਖਿਆ। ਹਾਂਜੀ, ਚੜ ਵਿਵਾਨ ਮਹਿ ਗੁਰੂ ਬਿਰਾਜੇ, ਬੜਾ ਸੋਹਣਾ ਵਿਵਾਨ ਲੈ ਕੇ ਆਏ ਸਨ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸੂਖਸ਼ਮ ਸਰੀਰ ਮਹਾਰਾਜ ਸੱਚੇ ਪਾਤਸ਼ਾਹ ਉਸ ਵਿਬਾਨ ਦੇ ਵਿੱਚ ਸੱਦ ਗਏ। ਚਾਹੋ ਦੇਸ਼ ਹੋਏ ਕਰ ਦੇਵ ਸਮਾਜੇ, ਇਸ ਗੱਲ ਵਿੱਚ ਸ਼ੱਕ ਨਹੀਂ, ਦੇਵਤਿਆਂ ਨੇ ਆ ਕੇ ਬੇਨਤੀ ਕੀਤੀ ਸੀ ਮਹਾਰਾਜ। ਔਰੰਗਜ਼ੇਬ ਨੇ ਹਿੰਦੂ ਨਹੀਂ ਸੀ ਕੋਈ ਰਹਿਣ ਦੇਣਾ ਸੱਚੇ ਪਾਤਸ਼ਾਹ, ਜਿੱਥੇ ਤੁਸੀਂ ਹਿੰਦੂ ਧਰਮ ਦੀ ਇੱਜ਼ਤ ਰੱਖੀ ਉੱਥੇ ਸਾਡੀ ਵੀ ਇੱਜ਼ਤ ਰੱਖੀ, ਜੇ ਕੋਈ ਹਿੰਦੂ ਨਾ ਰਹਿੰਦਾ ਸੱਚੇ ਪਾਤਸ਼ਾਹ ਤਾਂ ਸਾਡੀ ਮੰਤਾ ਕਿਵੇਂ ਹੋਣੀ ਸੀਗੀ ਜੀ, ਕਿਵੇਂ ਪੂਜਾ ਅਰਚਾ ਸਭ ਦੀ ਹੋਣੀ ਸੀ, ਹਰ ਇੱਕ ਦੀ ਆਪੋ ਆਪਣੀ ਕਮਾਈ ਹੁੰਦੀ ਸਾਧ ਸੰਗਤ ਦੀ। ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਲਿਜਾਣ ਵਾਸਤੇ ਦੇਵਤੇ ਪਹੁੰਚੇ ਹਨ। ਹਾਂਜੀ, ਕਰਤ ਪ੍ਰਸ਼ੰਸਾ ਅਨੇਕ ਪ੍ਰਕਾਰ, ਬੜੇ ਪ੍ਰਕਾਰ ਦੀ ਪ੍ਰਸ਼ੰਸਾ ਕਰ ਰਹੇ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਜੀ। ਸ੍ਰੀ ਗੁਰ ਤੁਮਰੇ ਚਰਿਤ ਅਪਾਰਾ, ਇਹ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਤੁਹਾਡੇ ਤੋਂ ਬਗੈਰ ਇਹ ਕਾਰਜ ਹੋਰ ਕੌਣ ਕਰ ਸਕਦਾ ਸੀਗਾ ਜੀ। ਔਰੰਗਜ਼ੇਬ ਦਾ ਤੇਜ ਪ੍ਰਤਾਪ ਹਰ ਕੋਈ ਨਾਸ ਨਹੀਂ ਸੀ ਕਰ ਸਕਦਾ ਸਾਧ ਸੰਗਤ ਜੀ। ਹਾਂਜੀ, ਨਹਿ ਕੋ ਜਾਣੈ ਭੇਵ ਉਦਾਰੇ, ਹਾਂਜੀ, ਗੁਣ ਗਨ ਧਰ ਹੋ ਵਾਰ ਨਾ ਪਾਰੇ। ਹੇ ਸੱਚੇ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਜੀ, ਤੁਹਾਡੇ ਵਿੱਚ ਇੰਨੇ ਕੁ ਜ਼ਿਆਦਾ ਗੁਣ ਨੇ ਵੀ ਅਸੀਂ ਤੁਹਾਡੇ ਗੁਣ ਸੱਚੇ ਪਾਤਸ਼ਾਹ ਦੱਸ ਨਹੀਂ ਸਕਦੇ ਮਹਾਰਾਜ, ਤੁਹਾਡੇ ਗੁਣ ਬਿਆਨ ਨਹੀਂ ਹੋ ਸਕਦੇ ਸੱਚੇ ਪਾਤਸ਼ਾਹ। ਤੁਹਾਡੇ ਜਿਹੜਾ ਧੀਰਜ ਹੈ ਇਹ ਤਾਂ ਤੇ ਸੱਚੇ ਪਾਤਸ਼ਾਹ ਬਿਆਨ ਹੀ ਨਹੀਂ ਹੋ ਸਕਦਾ। ਧੀਰਜ ਕਹਿੰਦੇ ਹੌਂਸਲੇ ਨੂੰ ਜੀ, ਹਰ ਇੱਕ ਬੰਦੇ ਦਾ ਹੌਂਸਲਾ ਨਿਸ਼ਚਿਤ ਸਮੇਂ ਦਾ ਹੈਗਾ ਜੀ, ਸਮੇਂ ਅਨੁਸਾਰ ਹੌਂਸਲਾ ਟੁੱਟ ਜਾਂਦਾ ਜੀ। ਮਹਾਰਾਜ ਜਿਹੜਾ ਤੁਹਾਡਾ ਧੀਰਜ ਹੈ
ਇਹਦਾ ਵੀ ਸੱਚੇ ਪਾਤਸ਼ਾਹ ਅਸੀਂ ਗੁਣ ਨਹੀਂ ਗਾ ਸਕਦੇ ਤੁਹਾਡੇ ਧੀਰਜ ਦਾ। ਹਾਂਜੀ, ਜਬੈ ਮਰਜ਼ਾਦਾ ਜਗ ਵਿਗੜੈ ਹੈ, ਜਦੋਂ ਵੀ ਜਗਤ ਵਿੱਚ ਮਰਜ਼ਾਦਾ ਵਿਗੜਦੀ ਹੈ ਨਾ, ਜਦੋਂ ਵੀ ਹਾਂਜੀ, ਤਬ ਤੁਮਰੇ ਅਵਤਾਰ ਸੋ ਹਵੈ ਤੇ ਮਹਾਰਾਜ, ਉਦੋਂ ਹੀ ਪਰਮੇਸ਼ਰ ਕਿਸੇ ਨਾ ਕਿਸੇ ਰੂਪ ਵਿੱਚ ਅਵਤਾਰ ਧਾਰਨ ਕਰਦਾ ਹੈ। ਮਹਾਰਾਜ ਉਹ ਅਵਤਾਰ ਹੁਣ ਤੁਸੀਂ ਹੋ ਸੱਚੇ ਪਾਤਸ਼ਾਹ। ਹਾਂਜੀ, ਕੁਝ ਅਚਰਜ ਨਹੀਂ ਇਹ ਤੁਮਾਰੇ, ਹਾਂਜੀ, ਧਰਮ ਧਰੋ ਕੀ ਨਿਤ ਪ੍ਰਤ ਪਾਰੇ। ਸੱਚੇ ਪਾਤਸ਼ਾਹ ਗਰੀਬ ਨਵਾਜ ਜੀ, ਕਿਰਪਾ ਕਰੋ, ਦਇਆ ਕਰੋ ਮਹਾਰਾਜ, ਇਸੇ ਤਰ੍ਹਾਂ ਸਦਾ ਹੀ ਧਰਮ ਦੀ ਪਾਲਣਾ ਕਰਦੇ ਰਹੋ, ਧਰਮ ਨੂੰ ਬਚਾਉਂਦੇ ਰਹੋ ਸੱਚੇ ਪਾਤਸ਼ਾਹ। ਗੁਰਮੁਖੋ, ਧਰਮ ਬਚਦੇ ਹੀ ਉਦੋਂ ਜਦੋਂ ਮਹਾਨ ਪੁਰਸ਼ ਧਰਮ ਦੇ ਪਿੱਛੇ ਹੋਣ ਜੀ। ਆਮ ਜੇ ਬੰਦੇ ਤੇ ਇੱਕ ਘਰ ਨਹੀਂ ਚਲਾ ਸਕਦੇ ਤੇ ਇੰਨਾ ਵੱਡਾ ਧਰਮ ਕਿੱਥੋਂ ਚਲਾਉਣਾ ਜੀ ਉਹਨਾਂ ਨੇ ਜੀ। ਹਾਂਜੀ, ਨਿਰਤ ਅਪਸਰਾ ਕਰਤ ਅਗਾਰੀ, ਅੱਗੇ ਅੱਗੇ ਪਰੀਆਂ ਮਹਾਰਾਜ ਦੇ ਵਿਬਾਨ ਦੇ ਨਾ ਜੀ, ਪਰੀਆਂ ਨੱਚਦੀਆਂ ਹੋਈਆਂ ਜਾ ਰਹੀਆਂ, ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਸਤਿਕਾਰ ਕਰ ਰਹੀਆਂ ਜੀ ਉਹ। ਹਾਂਜੀ, ਗਾਵਤ ਹੋਤ ਕੁਲਾਹਲ ਭਾਰੀ, ਅੱਗੇ ਅੱਗੇ ਗਾਉਣ ਵਾਲੇ ਜਾ ਰਹੇ ਸੱਚੇ ਪਾਤਸ਼ਾਹ ਸੱਚਖੰਡ ਨੂੰ ਜਾ ਰਹੇ ਹਨ। ਹਾਂਜੀ, ਜੈ ਜੈ ਕਰਤ ਜਾਤ ਸੰਗ ਸਾਰੇ, ਤੇ ਗੁਰਮੁਖੋ ਪਰੀਆਂ ਗਾਉਣ ਵਾਲੇ ਦੇਵੀ ਦੇਵਤੇ ਸਾਰੇ ਹੀ ਸੱਚੇ ਪਾਤਸ਼ਾਹ ਗਰੀਬ ਨਿਵਾਜ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਧੰਨ ਧੰਨ ਕਹਿ ਰਹੇ ਹਨ, ਸਭ ਜੈ ਜੈਕਾਰਾਂ ਕਰ ਰਹੇ ਹਨ। ਹਾਂਜੀ, ਹਮ ਗੁਰ ਰਾਖੇ ਮੁਖੋਂ ਉਚਾਰੇ, ਪਰੀਆਂ ਸਾਰੇ ਗੁਰੂ ਸਾਹਿਬ ਜੀ ਦੇ ਬਾਰੇ ਕਹਿ ਰਹੇ, ਗੁਰੂ ਸਾਹਿਬ ਨੇ ਸਾਡੀ ਇੱਜ਼ਤ ਰੱਖ ਲਈ ਜੀ, ਕੱਲੀ ਬੰਦਿਆਂ ਦੀ ਇੱਜ਼ਤ ਨਹੀਂ ਰੱਖੀ, ਦੇਵਰੂਆਂ ਦੀ ਵੀ ਇੱਜ਼ਤ ਰੱਖੀ ਜੀ ਮਹਾਰਾਜ ਨੇ। ਮਹਾਰਾਜ ਸੱਚੇ ਪਾਤਸ਼ਾਹ ਨੇ ਸਾਡੀ ਇੱਜ਼ਤ ਰੱਖ ਲਈ ਹੈ। ਹਾਂਜੀ, ਸੱਚ ਖੰਡ ਕੋ ਚੱਲਿਓ ਬਿਮਾਨ, ਹੁਣ ਸਾਧ ਸੰਗਤ ਜੀ ਮਹਾਰਾਜ ਦਾ ਬਿਮਾਨ ਸੱਚ ਖੰਡ ਵਾਲੇ ਰਸਤੇ ਤੇ ਪੈ ਗਿਆ ਜੀ। ਇਹ ਸਾਰੇ ਰਸਤੇ ਹਨ, ਜਦੋਂ ਬੰਦਾ ਕਮਾਈ ਕਰੇਗਾ ਜਿਹੇ ਜਾਂ ਕਿਸੇ ਕਮਾਈ ਵਾਲੇ ਗੁਰਮੁਖ ਦੀ ਸੰਗਤ ਕਰੇ, ਫਿਰ ਇਹਨਾਂ ਗੱਲਾਂ ਦਾ ਪਤਾ ਲੱਗਦਾ ਜੀ। ਸੱਚਖੰਡ ਵਾਲੇ ਰਸਤੇ ਤੇ ਵਿਬਾਨ ਪੈ ਗਿਆ। ਹਾਂਜੀ, ਸਭ ਦੇਸ਼ ਦੇਖੈ ਦਇਆ ਨਿਧਾਨ, ਮਹਾਰਾਜ ਸੱਚੇ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਆਪਣੇ ਵਿਬਾਨ ਵਿੱਚ ਬੈਠਿਆਂ ਸਾਰਿਆਂ ਵੱਲ ਵੇਖ ਰਹੇ ਹਨ। ਹਾਂਜੀ, ਮਿਰਦ ਬਾਕਨ ਸੋ ਦੇ ਧੀਰਾ, ਹਾਂਜੀ, ਕਰੀ ਬਿਨਾਸ਼ਨ ਸੁਰ ਗਨ ਪੀਰਾ। ਸੱਚੇ ਪਾਤਸ਼ਾਹ ਗਰੀਬ ਨਵਾਜ ਜੀ ਮਹਾਰਾਜ ਬੜੇ ਮਿੱਠੇ ਬੋਲਾਂ ਵਿੱਚ ਸਾਰਿਆਂ ਨੂੰ ਧੀਰਜ ਦਿੰਦੇ, ਗੱਜ ਕੇ ਆਖੋ ਵਾਹਿਗੁਰੂ। ਹੁਣ ਉਹ ਧੀਰਜ ਕੀ ਹੈ ਉਹ ਬੜੇ ਧਿਆਨ ਨਾਲ ਸੁਣਿਓ ਜੀ ਸਾਰੇ। ਹਾਂਜੀ, ਰਹੋ ਨਿਚਿੰਤ ਤੁਰਕ ਜਰ ਗਈ, ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਸਾਰੇ ਨਿਸ਼ਚਿੰਤ ਹੋ ਜਾਓ, ਸਭ ਪਰੀਆਂ ਦੇਵ ਰੂਹਾਂ ਨੂੰ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਇਹ ਆਖਿਆ। ਰਾਜ ਤੇਜ ਦਿਨ ਪ੍ਰਤ ਬਿਨ, ਮਹਾਰਾਜ ਕਹਿੰਦੇ ਨਿਸ਼ਚਿੰਤ ਹੋ ਜਾਓ, ਹੁਣ ਤੁਹਾਨੂੰ ਚਿੰਤਾ ਕਰਨ ਦੀ ਲੋੜ ਨਹੀਂ, ਤੁਰਕਾਂ ਦਾ ਰਾਜ ਭਾਗ ਤੇਜ ਸਭ ਕੁਝ ਅੱਜ ਤੋਂ ਬਾਅਦ ਨਾਸ ਹੋ ਜਾਣਾ। ਕਹਿਣ ਲੱਗੇ ਇਸ ਧਰਤੀ ਤੇ ਉਹਨਾਂ ਦਾ ਰਾਜ ਭਾਗ ਨਹੀਂ ਰਹੇਗਾ। ਕਹਿਣ ਲੱਗੇ ਹਾਂਜੀ, ਗੁਰੂ ਗੋਬਿੰਦ ਪੰਥ ਉਪਜਾਵੇ, ਗੁਰੂ ਗੋਬਿੰਦ ਸਿੰਘ ਜੀ ਪੰਥ ਚਲਾਉਣਗੇ, ਖਾਲਸਾ ਪੰਥ। ਕਹਿਣ ਲੱਗੇ ਹਾਂਜੀ, ਰਣ ਰਚ ਸਨੇ ਸਨੇ ਬਿਨਸਾਵੇ, ਤੇ ਇਹਨਾਂ ਦਾ ਤੇਜ ਪ੍ਰਤਾਪ ਕਿਵੇਂ ਨਾਸ ਹੋਣਾ, ਸਮੇਂ ਸਮੇਂ ਨਾਲ ਸਾਡੇ ਸਾਹਿਬਜ਼ਾਦਾ ਜੀ ਗੁਰੂ ਜੀ ਦੇ ਨਾਲ ਇਹਨਾਂ ਦੀਆਂ ਜੰਗਾਂ ਹੋਣੀਆਂ, ਤੇ ਸਮੇਂ ਸਮੇਂ ਨਾਲ ਇਹਨਾਂ ਦਾ ਤੇਜ ਪ੍ਰਤਾਪ ਸਭ ਕੁਝ ਨਾਸ ਹੋ ਜਾਏਗਾ ਜੀ। ਇਹ ਬਚਨ ਮਹਾਰਾਜ ਸੱਚਖੰਡ ਜਾਂਦੇ ਹੋਏ ਕਹਿ ਰਹੇ ਜੀ ਸਾਰਿਆਂ ਨੂੰ। ਹਾਂਜੀ, ਨਹੀਂ ਨਗਾਰ ਬੰਦ ਕੋ ਰਹਿ, ਮਹਾਰਾਜ ਕਹਿਣ ਲੱਗੇ ਤੁਰਕਾਂ ਦਾ ਨਗਾਰਾ ਤੇ ਛੱਡੋ, ਤੁਰਕਾਂ ਦੇ ਨਗਾਰੇ ਵਜਾਉਣ ਵਾਲੇ ਤੇ ਛੱਡੋ, ਤੁਰਕਾਂ ਦੇ ਨਗਾਰੇ ਬਣਾਉਣ ਵਾਲੇ ਵੀ ਨਹੀਂ ਰਹਿਣੇ। ਕਹਿਣ ਲੱਗੇ ਗੁਰੂ ਤੇ ਗੁਰੂ ਹੀ ਹੈ, ਗੱਜ ਕੇ ਆਖੋ ਵਾਹਿਗੁਰੂ। ਮਹਾਰਾਜ ਕਹਿੰਦੇ ਉਹਨਾਂ ਦੇ ਨਗਾਰੇ ਵਜਾਉਣ ਵਾਲੇ ਤੇ ਛੱਡੋ, ਉਹਨਾਂ ਦੇ ਨਗਾਰੇ ਬਣਾਉਣ ਵਾਲੇ ਵੀ ਨਹੀਂ ਰਹਿਣੇ ਜੀ। ਸਾਧ ਸੰਗਤ ਜੀ, ਅਨੰਦਪੁਰ ਸਾਹਿਬ ਵਿੱਚ ਅੱਜ ਵੀ ਦਸਵੇਂ ਪਾਤਸ਼ਾਹ ਦਾ ਨਗਾਰਾ ਵੱਜਦਾ ਜੀ, ਰਣਜੀਤ ਨਗਾਰਾ। ਹਾਂਜੀ, ਤੇ ਦੂਜੇ ਪਾਸੇ ਪਹਾੜੀ ਰਾਜੇ ਉਦੋਂ ਕਿੰਨੇ ਸੀਗੇ, ਵਿਖਾ ਦਿਓ ਕਿਸੇ ਦਾ ਨਗਾਰਾ ਵੱਜ ਰਿਹਾ ਹੋਏ ਜੀ। ਹਾਂਜੀ, ਅਸ ਵਿਨਾਸ਼ ਦੁਸਹਿ ਕੁਲ ਹੈ, ਬੜਾ ਭਿਆਨਕ ਨਾਸ਼ ਹੋ ਜਾਣਾ। ਕਹਿਣ ਲੱਗੇ ਹੁਣ ਇਹਨਾਂ ਦਾ। ਹਾਂਜੀ, ਸਾਦਰ ਸੁਰ ਸਭ ਦਏ ਹਟਾਈ, ਹਾਂਜੀ, ਸ਼ਕਤ ਨਾ ਪਹੁੰਚਣ ਕੀਨ ਅਗਵਾਈ, ਜਿਹੜਾ ਜਿੰਨੇ ਜਿੰਨੇ ਲੋਕ ਤੱਕ ਪਹੁੰਚ ਸਕਦਾ ਸੀ, ਜਿਹਦੀ ਜਿੱਥੋਂ ਤੱਕ ਪਹੁੰਚ ਸੀ ਉਹ ਉੱਥੋਂ ਤੱਕ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਨਾਲ ਗਿਆ। ਸੱਚਖੰਡ ਤੱਕ ਕਿਸੇ ਵਿਰਲੇ ਦੀ ਪਹੁੰਚ ਹੁੰਦੀ ਸਤਸੰਗਤ ਜੀ,
ਸੱਚਖੰਡ ਤੱਕ ਨਹੀਂ ਕੋਈ ਵਿਰਲੇ ਹੀ ਨਾਲ ਗਿਆ ਹੋਏਗਾ ਜੀ। ਹਾਂਜੀ ਸਤਿਗੁਰ ਸੱਚਖੰਡ ਕੋ ਗਏ ਪਰ ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਗਰੀਬ ਨਵਾਜ਼ ਜੀ ਹੁਣ ਆਪ ਸੱਚਖੰਡ ਵਿੱਚ ਪ੍ਰਵੇਸ਼ ਕਰ ਗਏ ਹਨ ਜੀ। ਇਹ ਸੂਖਸ਼ਮ ਗੱਲ ਹੈ ਹੈ ਸਭ ਜਗ ਪਇਓ ਜੈ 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 ਸੁਰ ਲੋਕ। ਹਾਂਜੀ ਥਿਰ ਹੋਏ ਸੁਰ ਜੈ ਜੈ ਬਚ ਕੀ ਸਭ ਦੇਵ ਤੇ ਆਪੋ ਆਪਣੀ ਥਾਂ ਤੇ ਖਲੋ ਕੇ ਜੈ ਜੈਕਾਰ ਗੁਰੂ ਜੀ ਦੀ ਕਰ ਰਹੇ ਹਨ। ਹਾਂਜੀ ਅਬ ਦਿੱਲੀ ਪੁਰ ਕੀ ਜਿਮ ਕਥਾ ਹੁਣ ਸਾਧ ਸੰਗਤ ਜੀ ਦਿੱਲੀ ਦੀ ਕਥਾ ਸੁਣੋ। ਦਿੱਲੀ ਵਿੱਚ ਪਿੱਛੇ ਕੀ ਹੋ ਰਿਹਾ ਥੱਲੇ ਕੀ ਹੋ ਰਿਹਾ ਪਰ ਉਹਦੇ ਤੋਂ ਪਹਿਲਾਂ ਨਾ ਸਾਰੇ ਹੁਣ ਮਹਾਰਾਜ ਜੀ ਦਾ ਉਸਤਤ ਵਿੱਚ ਆਖੋ ਸਾਰੇ ਜੋਤੀ ਜੋਤ ਰਲੀ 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 ਸੰਪੂਰਨ ਥੀਆ ਰਾਮ। ਹੁਣ ਦਿੱਲੀ ਦੀ ਕਥਾ ਸੁਣੋ। ਮਹਾਰਾਜ ਸਾਹਿਬ ਜੀ ਦੇ ਸੀਸ ਉਤਰਨ ਤੋਂ ਬਾਅਦ ਦਿੱਲੀ ਵਿੱਚ ਕੀ ਵਰਤ ਰਿਹਾ ਸੰਗਤ ਜੀ? ਹਾਂਜੀ ਜਬ ਸਤਿਗੁਰ ਕੋ ਉਤਰਿਓ ਸੀਸ ਹਾਂਜੀ ਔਚਕ ਹੌਲਿਓ ਹਿਰਦੈ ਦਿਲੀ। ਜਦੋਂ ਮਹਾਰਾਜ ਸਾਹਿਬ ਜੀ ਦਾ ਸੀਸ ਉਤਰਿਆ ਨਾ ਜੀ ਤੇ ਔਰੰਗਜ਼ੇਬ ਆਪਣੇ ਘਰ ਵਿੱਚ ਬੈਠਾ ਆਪਣੇ ਆਸਣ ਤੇ ਬੈਠਾ ਜੀ। ਔਰੰਗਜ਼ੇਬ ਨਹੀਂ ਸੀ ਗਿਆ ਚਾਂਦਨੀ ਚੌਂਕ ਵਿੱਚ ਜੀ। ਔਰੰਗਜ਼ੇਬ ਦਾ ਇੱਕਦਮ ਹਿਰਦਾ ਹਿੱਲ ਗਿਆ ਜੀ, ਇੱਕਦਮ ਹਿਰਦਾ ਹਿੱਲ ਗਿਆ ਜਿਵੇਂ ਉਹਦੇ ਅੰਦਰੋਂ ਕਿਸੇ ਨੇ ਤਾਕਤ ਬੜੀ ਜ਼ਿਆਦਾ ਖਿੱਚ ਲਈ ਹੋਏ ਜੀ, ਖਿੱਚੀ ਗਈ ਸੀ ਉਹਦੀ ਤਾਕਤ ਸਾਰੀ ਜੀ। ਤੇਜ ਪ੍ਰਤਾਪ ਤੇ ਉਦੋਂ ਨਾਸ਼ ਹੋ ਗਿਆ ਜੀ ਸਾਰਾ ਉਹਦਾ ਜੀ। ਔਰੰਗਜ਼ੇਬ ਦਾ ਘਰ ਵਿੱਚ ਬੈਠਿਆਂ ਹੋਇਆਂ ਦਾ ਹਿਰਦਾ ਹਿੱਲ ਗਿਆ ਜੀ। ਹਾਂਜੀ ਧੂਲ ਕੰਕਰੀ ਖਿੱਚਤ ਪਾਉਣ ਹਾਂਜੀ ਗਈ ਬੇਗ ਤੇ ਥਿਰ ਜਿਸ ਪਾਉਣ। ਭਾਈ ਸੰਤੋਖ ਸਿੰਘ ਜੀ ਕਹਿੰਦੇ ਸਾਧ ਸੰਗਤ ਜਿੱਥੇ ਮਹਾਰਾਜ ਸਾਹਿਬ ਦਾ ਸੀਸ ਉਤਰਿਆ ਇੱਧਰੋਂ ਸੀਸ ਉਤਰਿਆ ਉੱਧਰੋਂ ਔਰੰਗਜ਼ੇਬ ਪਾਪੀ ਦਾ ਘਰ ਵਿੱਚ ਬੈਠਿਆਂ ਹੋਇਆਂ ਦਿਲ ਹਿੱਲ ਗਿਆ ਜੀ ਉਸੇ ਵੇਲੇ ਜੀ। ਇੱਕਦਮ ਉਹਦੇ ਦਿਲ ਵਿੱਚ ਪਤਾ ਨਹੀਂ ਕੀ ਹੋ ਗਿਆ। ਕਹਿਣ ਲੱਗੇ ਉੱਥੋਂ ਧੂੜ ਉੱਡੀ ਘੁੰਮਣ ਘੇਰੀ ਵਿੱਚ ਨਾ ਜੀ, ਸਾਰੀ ਹਵਾ ਧੂੜ ਇਕੱਠੀ ਹੋ ਕੇ ਔਰੰਗਜ਼ੇਬ ਦੇ ਕੋਲ ਪਹੁੰਚੀ। ਕਹਿਣ ਲੱਗੇ ਔਰੰਗਜ਼ੇਬ ਦੇ ਕੋਲ ਜਿੱਥੇ ਔਰੰਗਜ਼ੇਬ ਬੈਠਾ ਸੀਗਾ ਜੀ। ਹਾਂਜੀ ਸੋ ਥਲ ਹਾਲਿਓ ਤ੍ਰਾਸ ਉਪੰਨਾ ਤੇ ਗੱਜ ਕੇ ਆਖੋ ਵਾਹਿਗੁਰੂ। ਗੁਰਮੁਖੋ ਜਿਸ ਥਾਂ ਤੇ ਔਰੰਗਜ਼ੇਬ ਬੈਠਾ ਉਹ ਥਾਂ ਹਿੱਲਣ ਲੱਗ ਪਈ, ਕੰਬਣ ਲੱਗ ਪਈ ਜੀ। ਜਾਂ ਮੈਂ ਦਾਸ ਇੱਦਾਂ ਵੀ ਕਹਿ ਦਿਆਂ ਕਿ ਔਰੰਗਜ਼ੇਬ ਦਾ ਆਸਣ ਡੋਲਣ ਲੱਗ ਪਿਆ ਜੀ ਉਦੋਂ ਜੀ। ਦਰਬਾਰ ਸਾਹਿਬ ਦੁੱਖ ਭੰਜਨੀ ਬੇਰੀ ਸਾਹਿਬ ਦੇ ਸਾਹਮਣੇ ਇੱਕ ਇਤਿਹਾਸਕ ਸੈੱਲ ਹੈਗੀ ਜੀ ਸੰਗਤ ਜੀ, ਕਦੀ ਜਾ ਕੇ ਤੇ ਉਹਦੇ ਦਰਸ਼ਨ ਕਰਿਓ ਜੀ। ਸਿੰਘਾਂ ਨੇ ਪੁੱਟ ਕੇ ਲੈ ਕੇ ਆਉਂਦੀ ਸੀ ਦਿੱਲੀ ਵਿੱਚੋਂ ਜੀ। ਇਹ ਉਹ ਸੈੱਲ ਹੈ ਜਿਹਦੇ 'ਤੇ ਬੈਠ ਕੇ ਔਰੰਗਜ਼ੇਬ ਨੇ ਗੁਰੂ ਸਾਹਿਬ ਜੀ ਦਾ ਸੀਸ ਧੜ ਤੋਂ ਵੱਖਰਾ ਕਰਨ ਦਾ ਫੈਸਲਾ ਕੀਤਾ ਸੀਗਾ ਜੀ। ਕਹਿੰਦੇ ਉਹਦਾ ਉਹ ਥਾਂ ਡੋਲ ਗਈ ਜੀ ਜਿੱਥੇ ਔਰੰਗਜ਼ੇਬ ਬੈਠਾ ਸੀ ਨਾ ਜੀ, ਐਸੀ ਹਵਾ ਪਹੁੰਚੀ ਉੱਥੇ ਉਹਦੀ ਉਹ ਥਾਂ ਡੋਲ ਗਈ ਜੀ। ਹਾਂਜੀ ਧੀਰ ਹੁਲਾਸ ਤੁਰੰਤ ਹੀ ਭੰਨਾ ਉਹ ਇੱਕਦਮ ਉਹਦਾ ਅੰਦਰ ਦਾ ਧੀਰਜ ਨਾਸ ਹੋ ਗਿਆ ਜੀ ਔਰੰਗਜ਼ੇਬ ਦਾ, ਜਿਵੇਂ ਪਤਾ ਨਹੀਂ ਕੀ ਹੋ ਗਿਆ ਹੋਵੇ। ਹਾਂਜੀ ਮਤ ਬਿਸਮਤ ਦੇਖਤ ਚਹੋਂ ਕੋਦ ਬੜਾ ਹੈਰਾਨ ਹੋ ਕੇ ਚਾਰੋਂ ਪਾਸੇ ਵੇਖ ਰਿਹਾ, ਮਾਨੋ ਜਿਵੇਂ ਭੁਚਾਲ ਆ ਗਿਆ ਹੋਵੇ ਸਾਧ ਸੰਗਤ ਜੀ। ਹਾਂਜੀ ਤਤ ਸ਼ਿਨ ਹਨਿਓ ਬਿਨੋਦ ਪ੍ਰਮੋਦ ਉਸੇ ਵੇਲੇ ਔਰੰਗਜ਼ੇਬ ਦਾ ਹਾਸਾ ਨਾਸ ਹੋ ਗਿਆ ਜੀ। ਅਤੇ ਮੈਂ ਗੁਰਮੁਖਾਂ ਕੋਲੋਂ ਸੁਣ ਰਿਹਾ ਸਾਂ ਜਦੋਂ ਮਹਾਰਾਜ ਸਾਹਿਬ ਜੀ ਦੇ ਧੜ ਤੋਂ ਸੀਸ ਉਤਰਿਆ ਉਹਦੇ ਤੋਂ ਬਾਅਦ ਔਰੰਗਜ਼ੇਬ ਜਿੰਨਾ ਚਿਰ ਤੱਕ ਜਿਉਂਦਾ ਰਿਹਾ ਉਹ ਹੱਸ ਕੇ ਨਹੀਂ ਵੇਖਿਆ ਜੀ ਉਹ ਜੀ।
ਸਭ ਖਤਮ ਹੋਣਾ ਸ਼ੁਰੂ ਹੋ ਗਿਆ ਜੀ ਉਹਦਾ ਜੀ। ਉਸੇ ਵੇਲੇ ਉਹਦੇ ਆਨੰਦ ਵਿਲਾਸ ਸਭ ਕੁਝ ਨਾਸ ਹੋ ਗਏ। ਕਹਾਂ ਭਇਓ ਸੋਚਤ ਮਤ ਅੰਧਾ, ਮਨਹੋ ਆਨ ਜਮਦੂਤਨ ਬੰਦਾ। ਔਰੰਗਜ਼ੇਬ ਨੂੰ ਅੰਦਰ ਖਾਤੇ ਇਸ ਤਰ੍ਹਾਂ ਮਹਿਸੂਸ ਹੋ ਰਿਹਾ ਜਿਵੇਂ ਜਮਦੂਤਾਂ ਨੇ ਆ ਕੇ ਉਹਨੂੰ ਹੁਣੇ ਹੀ ਫੜ ਲਿਆ ਹੋਵੇ ਜੀ। ਪਾਪ ਬੜਾ ਵੱਡਾ ਹੋ ਗਿਆ ਨਾ ਜੀ ਉਹਦੇ ਕੋਲੋਂ ਜੀ। ਔਰੰਗਜ਼ੇਬ ਨੂੰ ਇਸ ਤਰ੍ਹਾਂ ਮਹਿਸੂਸ ਹੋ ਰਿਹਾ ਜਿਵੇਂ ਹੁਣੇ ਹੀ ਆ ਕੇ ਜਮਦੂਤਾਂ ਨੇ ਉਹਨੂੰ ਫੜ ਲਿਆ ਹੋਵੇ। ਹਾਂਜੀ। ਪੁਸ਼ਟਨ ਪਰ ਜਿਹਬਾ ਬਹੁ ਫੇਰੇ, ਹਾਂਜੀ, ਫੇਰ ਫੇਰ ਦਰ ਕੀ ਦਿਸ਼ ਹੇਰੇ। ਉਹ ਆਪਣੇ ਦਰਵਾਜ਼ਿਆਂ ਵੱਲ ਵੇਖੇ ਤੇ ਉਹਨੂੰ ਦਰਵਾਜ਼ੇ ਹਿੱਲਦੇ ਵਿਖਣ ਜੀ। ਆਸੇ ਪਾਸੇ ਵੇਖੇ ਤੇ ਸਭ ਕੁਝ ਹਿੱਲਦਾ ਹੋਇਆ ਵਿਖੇ। ਔਰੰਗਜ਼ੇਬ ਤੇ ਕੁਝ ਸਮੇਂ ਲਈ ਸਾਧ ਸੰਗਤ ਦੀ ਦੌਰ ਭੋਰਾ ਹੋ ਗਿਆ ਜੀ। ਦੌਰ ਭੋਰਾ ਹੋ ਗਿਆ ਵੀ ਇਹ ਕੀ ਹੋ ਗਿਆ ਜੀ। ਹਾਂਜੀ। ਇਤਨੇ ਮਹਿ ਉਮਰਾਵ ਸੋ ਆਏ, ਇੰਨੇ ਚਿਰ ਨੂੰ ਉਹ ਸੱਯਦ ਆਇਆ ਚੱਲ ਕੇ ਜਿਹਨੇ ਮਹਾਰਾਜ ਜੀ ਦੇ ਸੀਸ ਤੇ ਤੇਗ ਚਲਾਈ ਸੀਗੀ ਜੀ। ਨਾਲ ਉਹਦੇ ਅਮੀਰ ਵਜ਼ੀਰ ਆਏ ਜੀ ਸਾਰੇ। ਹਾਂਜੀ। ਸੱਯਦ ਨਾਂਗੀ ਤੇਗ ਉਠਾਏ, ਉਹ ਉਸੇ ਤਰ੍ਹਾਂ ਹੀ ਤਲਵਾਰ ਚੁੱਕੀ ਲਈ ਆਵੇ ਜੀ, ਤੇਗ ਚੁੱਕੀ ਲਈ ਆਵੇ ਜਿਹੜੀ ਔਰੰਗਜ਼ੇਬ ਨੇ ਦਿੱਤੀ ਸੀ ਨਾ ਵੀ ਤੂੰ ਮਹਾਰਾਜ ਦੇ ਸੀਸ ਤੇ ਚਲਾਉਣੀ ਹੈ, ਉਹ ਤੇਗ ਚੁੱਕੀ ਲੈ ਕੇ ਆਵੇ। ਔਰੰਗਜ਼ੇਬ ਦੇ ਕੋਲ ਪਹੁੰਚਿਆ ਜੀ ਉਹ। ਹਾਂਜੀ। ਸੰਗ ਮੌਲਾਨੇ ਅਚਰਜ ਧਾਰਤ, ਮੌਲਾਨਾ ਮੌਲਾਨੇ ਵੀ ਉਹਦੇ ਨਾਲ ਨੇ ਸਾਰੇ, ਬੜੀ ਹੈਰਾਨੀ ਦੇ ਨਾਲ ਵਾਪਸ ਆਏ ਜੀ। ਹਾਂਜੀ। ਕਿਤਕ ਪਰਸ ਪਰ ਬਾਤ ਉਚਾਰਤ, ਆਪਸ ਵਿੱਚ ਗੱਲਾਂ ਕਰਦੇ ਹੋਏ ਔਰੰਗਜ਼ੇਬ ਬਾਦਸ਼ਾਹ ਦੇ ਕੋਲ ਪਹੁੰਚੇ ਸਾਧ ਸੰਗਤ ਜੀ ਸਾਰੇ। ਹਾਂਜੀ। ਔਰੰਗ ਕੋ ਸਲਾਮ ਕਰ ਖਰੇ, ਹੁਣ ਉਹਨਾਂ ਤੇ ਉਹਨੂੰ ਸਲਾਮ ਕਰਨੀ ਸੀਗੀ ਜੀ। ਆਪਾਂ ਮਹਾਰਾਜ ਦੇ ਚਰਨਾਂ ਚ ਸੀਸ ਚੁਕਾਈ ਗਏ, ਆਖੋ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਆਏ ਉਹ ਉਹਨਾਂ ਔਰੰਗਜ਼ੇਬ ਨੂੰ ਸਲਾਮ ਕੀਤੀ। ਦੇਖ ਸਭਨ ਕੋ ਬੂਝਨ ਕਰੇ, ਤੇ ਔਰੰਗਜ਼ੇਬ ਸਾਰਿਆਂ ਨੂੰ ਵੇਖ ਕੇ ਪੁੱਛਦਾ ਵੀ ਕੀ ਗੱਲ ਹੈ। ਪਤਾ ਤੇ ਹੈ ਹੀ ਆਸਣ ਤੇ ਉਹਦਾ ਪਹਿਲਾਂ ਹੀ ਹਿੱਲ ਚੁੱਕਾ ਸੀਗਾ ਜੀ, ਉਹਨਾਂ ਦੇ ਆਉਣ ਤੋਂ ਪਹਿਲਾਂ ਹੀ ਸਭ ਕੁਝ ਹਿੱਲ ਗਿਆ ਸੀਗਾ। ਪੁੱਛਦਾ ਹੈ ਵੀ ਕੀ ਗੱਲ ਕਹਿਣ ਲੱਗਾ। ਹਾਂਜੀ। ਕਹਾਂ ਕਰੀ ਔਰ ਕਹਾਂ ਨਿਹਾਰੀ, ਕੀ ਕੁਝ ਕਰਕੇ ਆਏ ਹੋ ਤੇ ਕੀ ਉੱਥੇ ਹੁੰਦਾ ਵੇਖਿਆ ਤੁਸੀਂ ਕਹਿਣ ਲੱਗਾ। ਹਾਂਜੀ। ਤਹਿ ਕਿਮ ਭਈ ਵਾਰਤਾ ਸਾਰੀ, ਮੈਨੂੰ ਦੱਸੋ ਉੱਥੇ ਵਰਤਿਆ ਕੀ ਵਰਤਾਰਾ ਵਰਤਿਆ ਤੇ ਸਾਧ ਸੰਗਤ ਅੱਗੋਂ ਸੁਣੋ, ਬੜੇ ਧਿਆਨ ਨਾਲ ਬਚਨ ਸੁਣਨ ਵਾਲੇ ਨੇ। ਹਾਂਜੀ। ਤਬ ਉਮਰਾਵਨ ਪ੍ਰੇਰਨ ਕਰਿਓ, ਗੱਜ ਕੇ ਆਖੋ ਵਾਹਿਗੁਰੂ। ਉਹ ਜਿਹੜੇ ਉਮਰਾਵ ਸੀ ਨਾ ਲਾਗੇ, ਵਜ਼ੀਰ ਅਮੀਰ, ਉਹਨਾਂ ਸਾਰਿਆਂ ਨੇ ਸੱਯਦ ਨੂੰ ਪ੍ਰੇਰਿਆ, ਜੱਲਾਦ ਨੂੰ ਪ੍ਰੇਰਿਆ। ਹਾਂਜੀ। ਸੱਯਦ ਸਰਬ ਬਿਰਤੰਤ ਉਚਰਿਓ, ਉਹ ਤੇ ਡਰਦੇ ਹੀ ਸਾਰੇ ਗੱਲ ਕਰਨ ਤੋਂ ਜੀ। ਸੱਯਦ ਨੂੰ ਕਹਿੰਦੇ ਤੂੰ ਦੱਸ, ਤੇ ਜਿਹਨੇ ਮਹਾਰਾਜ ਦੇ ਸੀਸ ਤੇ ਸਾਧ ਸੰਗਤ ਕਿਰਪਾ ਵਾਹਿਗੁਰੂ ਤਲਵਾਰ ਚਲਾਈ, ਤੇਗ ਚਲਾਈ, ਉਹ ਸੱਯਦ ਹੁਣ ਔਰੰਗਜ਼ੇਬ ਨੂੰ ਸੱਚੀਆਂ ਗੱਲਾਂ ਦੱਸਣ ਲੱਗਾ, ਸੱਚੀਆਂ। ਹਾਂਜੀ। ਹੁਕਮ ਆਪ ਕੋ ਜਬ ਲੈ ਗਏ, ਹਾਂਜੀ, ਥਿਰੇ ਪਿੰਜਰੇ ਹੇਤ ਭਏ, ਕਹਿਣ ਲੱਗੇ ਜਦੋਂ ਤੁਹਾਡਾ ਹੁਕਮ ਇੱਥੋਂ ਆਇਆ ਅਸੀਂ ਗਏ ਉੱਥੇ। ਕਹਿਣ ਲੱਗਾ ਜਿਹੜੇ ਗੁਰੂ ਸਨ ਉਹ ਪਿੰਜਰੇ ਦੇ ਵਿੱਚ ਬੈਠੇ ਸੀ ਜੀ, ਪਿੰਜਰੇ ਦੇ ਵਿੱਚ ਬੈਠੇ ਸਨ, ਗੋਲ ਪਿੰਜਰੇ ਚ। ਹਾਂਜੀ। ਹਿੱਤ ਸਮਝਾਵਨ ਕੁਛ ਬਚ ਕਹੇ, ਪਹਿਲਾਂ ਉਹਨਾਂ ਨੂੰ ਸਮਝਾਉਣ ਵਾਲੀਆਂ ਗੱਲਾਂ ਆਖੀਆਂ ਗਈਆਂ ਵੀ ਅਜੇ ਵੀ ਸਮਾਂ ਚ। ਹਾਂਜੀ। ਪੁੰਨ ਅਜ਼ਮਤ ਪਰਖਣ ਕੋ ਚਾਹੇ, ਫਿਰ ਉਹਨਾਂ ਦੀ ਅਜ਼ਮਤ ਪਰਖਣੀ ਚਾਹੀ ਸਾਰਿਆਂ ਨੇ। ਹਾਂਜੀ। ਸੁਣ ਕਰ ਨਿਕਸ ਗੁਸਲ ਕਰ ਲੀਨ, ਪਰ ਕਹਿਣ ਲੱਗੇ ਉਹਨਾਂ ਚੌਂਕ ਦੇ ਵਿੱਚ ਉਹਨਾਂ ਦਾ ਪਿੰਜਰਾ ਲਿਆਂਦਾ ਤੇ ਚੌਂਕ ਦੇ ਵਿੱਚ ਜਿਹੜੀ ਖੂਹੀ ਹੈ ਨਾ ਬਾਦਸ਼ਾਹ ਸਲਾਮਤ, ਪਹਿਲਾਂ ਉੱਥੇ ਗੁਰੂ ਜੀ ਨੇ ਇਸ਼ਨਾਨ ਕੀਤਾ। ਕਹਿਣ ਲੱਗਾ ਉਹਨੇ ਗੁਸਲ ਸ਼ਬਦ ਵਰਤਿਆ ਜੀ, ਮੁਸਲਮਾਨਾਂ ਵਿੱਚ ਇਸ਼ਨਾਨ ਕਰਨ ਨੂੰ ਗੁਸਲ ਕਰਨਾ ਕਹਿੰਦੇ ਜੀ, ਆ ਜਿਹਦੇ ਤੋਂ ਸ਼ਬਦ ਬਣਿਆ ਗੁਸਲਖਾਨਾ ਜੀ। ਉਹ ਕਹਿਣ ਲੱਗਾ ਗੁਸਲ ਕੀਤਾ, ਇਸ਼ਨਾਨ ਕੀਤਾ ਉਹਨਾਂ ਨੇ। ਹਾਂਜੀ। ਸਿਰ ਨਿਵਾਏ ਸਿਜਦਾ ਪੁਨਕੀਨ, ਬਾਅਦ ਚੋਂ ਉਹਨਾਂ ਨੇ ਸਿਜਦਾ ਕੀਤਾ ਪਰਮੇਸ਼ਰ ਅੱਗੇ। ਹਾਂਜੀ। ਤਬ ਨਿਜ ਬਲ ਤੇ ਤੇਗ ਚਲਾਈ, ਪਰ ਪਹਿਲਾਂ ਉਹਨਾਂ ਕੁਝ ਆਪਣੇ ਮੁੱਖੋਂ ਕਲਾਮ ਪੜ੍ਹੀ। ਕਹਿਣ ਲੱਗਾ ਕਲਾਮ ਪੜ੍ਹ ਕੇ ਜਦੋਂ ਉਹਨਾਂ ਸਿਜਦਾ ਕੀਤਾ ਤੇ ਫਿਰ ਸੀਸ ਚੁੱਕ ਕੇ ਉਹ ਬੈਠ ਗਏ। ਕਹਿਣ ਲੱਗਾ ਬਾਦਸ਼ਾਹ ਮੈਂ ਗੁਰੂ ਜੀ ਦੇ ਸੀਸ ਤੇ ਤੇਗ ਚਲਾਈ। ਕਹਿਣ ਲੱਗਾ ਮੈਂ ਤੇਗ ਚਲਾਈ ਹੈ। ਹਾਂਜੀ। ਨਹਿ ਗਰੀਵਾ ਮੈਂ ਲੱਗੇ ਉਹ ਪਾਈ, ਪਰ ਬਾਦਸ਼ਾਹ ਸਲਾਮਤ ਮੈਂ ਸੱਚ ਦੱਸ ਰਿਹਾ, ਤੇਗ ਤੇ ਮੈਂ ਚਲਾਈ, ਪਰ ਮੇਰੀ ਤੇਗ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਗਲੇ ਦੇ ਨਾਲ ਛੂਹੀ ਤੱਕ ਨਹੀਂ। ਕਹਿਣ ਲੱਗਾ
ਉਹ ਸੱਚੀ ਗੱਲ ਦੱਸ ਰਿਹਾ ਬਾਦਸ਼ਾਹ ਨੂੰ, ਮੇਰੀ ਤੇਗ ਮਹਾਰਾਜ ਦੇ ਗਲੇ ਨੂੰ ਛੋਈ ਨੀ, ਕਹਿਣ ਲੱਗਾ ਹਾਂਜੀ ਉਤਰਿਓ ਧੜ ਤੇ ਸਿਰ ਪਹਿਲਾਂ ਹੀ। ਮੈਨੂੰ ਤਾਂ ਇਉਂ ਲੱਗਾ ਜਿਵੇਂ ਧੜ ਤੋਂ ਸੀਸ ਪਹਿਲਾਂ ਹੀ ਉਤਰਿਆ ਹੋਇਆ ਸੀ, ਕਹਿਣ ਲੱਗਾ ਧੜ ਤੋਂ ਸੀਸ ਪਹਿਲਾਂ ਹੀ ਉਤਰਿਆ ਹੋਇਆ। ਗੁਰਮੁਖੋ ਮੈਂ ਆਪ ਜੀ ਨੂੰ ਬੰਦਗੀ ਕਰਨ ਵਾਲਿਆਂ ਦਾ ਬਚਨ ਦੱਸਾਂ, ਵਾਹਿਗੁਰੂ ਜੀ ਦੇ ਨਾਮ ਵਿੱਚ ਬੜੀ ਬੜੀ ਤਾਕਤ ਹੈਗੀ। ਮੈਨੂੰ ਗੁਰਮੁਖ ਦੱਸ ਰਹੇ ਸੀ ਇਹੋ ਜਿਹੇ ਵੀ ਗੁਰਮੁਖ ਮਹਾਂਪੁਰਸ਼ ਹੋਏ ਨੇ ਜਿਹੜੋ ਬੰਦਗੀ ਕਰਦੇ ਸੀ ਤਾਂ ਉਹਨਾਂ ਦੇ ਸਰੀਰ ਦਾ ਇੱਕ ਇੱਕ ਅੰਗ ਵੀ ਵੱਖਰਾ ਹੋ ਜਾਂਦਾ ਸੀਗਾ ਜੀ, ਫਿਰ ਇਕੱਠਾ ਹੋ ਜਾਂਦਾ ਸੀਗਾ ਜੀ। ਅਤੇ ਗੁਰੂ ਸਾਹਿਬ 'ਤੇ ਬੜੀ ਵੱਡੀ ਤਾਕਤ ਨੇ ਜੀ, ਬਹੁਤ ਵੱਡੀ ਤਾਕਤ ਨੇ। ਕਹਿਣ ਲੱਗਾ ਮੇਰੀ ਸ੍ਰੀ ਸਾਹਿਬ ਤੇਗ, ਚਲੋ ਸ੍ਰੀ ਸਾਹਿਬ ਸ਼ਬਦ ਨਹੀਂ ਵਰਤਣਾ, ਤੇਗ ਉਹਨਾਂ ਦੇ ਗਲੇ ਨੂੰ ਛੋਈ ਨਹੀਂ, ਕਹਿਣ ਲੱਗਾ ਗਲਾ ਤੇ ਉਹਨਾਂ ਦਾ ਪਹਿਲਾਂ ਹੀ ਮਨੋ ਉਤਰਿਆ ਪਿਆ ਸੀਗਾ ਜੀ। ਹਾਂਜੀ ਮਨੋ ਅਗਾਰ ਲੱਗਿਓ ਨਾਹੀ। ਮੈਨੂੰ ਤਾਂ ਇਉਂ ਲੱਗਾ ਵੀ ਮਹਾਰਾਜ ਦੇ ਗੁਰੂ ਜੀ ਦੇ ਗਲੇ ਨੂੰ ਨਾ ਤੇਗ ਲੱਗੀ ਨੀ ਬਿਲਕੁਲ, ਕਹਿਣ ਲੱਗਾ ਹਾਂਜੀ। ਕਾਗਦ ਬੰਦ ਧਾਰ ਪਰ ਜੈਸੇ, ਫਿਰ ਉਹਨੇ ਉਹ ਤੇਗ ਨਾ ਉਹ ਔਰੰਗਜ਼ੇਬ ਦੇ ਹੱਥ ਚ ਫੜਾਈ ਜਾ ਕੇ ਕੱਜ ਕੇ ਆਖੋ, ਵਾਹਿਗੁਰੂ। ਕਹਿਣ ਲੱਗਾ ਬਾਦਸ਼ਾਹ ਆ ਲਓ ਤੇਗ। ਕਹਿਣ ਲੱਗੇ ਉਵੇਂ ਇਹਦੇ ਤੇ ਕਾਗਜ਼ ਬੰਨਿਆ ਚੇ ਤੇ ਉਵੇਂ ਧਾਗਾ ਬੰਨਿਆ ਚੇ, ਨਾ ਕਾਗਜ਼ ਹੀ ਕੱਟਿਆ ਗਿਆ ਨਾ ਧਾਗਾ ਹੀ ਟੁੱਟਿਆ। ਕਹਿਣ ਲੱਗਾ ਕੁਛ ਵੀ ਨਹੀਂ ਹੋਇਆ। ਕਹਿਣ ਲੱਗਾ ਉਵੇਂ ਦੀ ਉਵੇਂ ਪਈ ਚੇ, ਸੀਸ ਤੇ ਉਹਨਾਂ ਦਾ ਪਹਿਲਾਂ ਹੀ ਉਤਰਿਆ ਸੀ। ਕਹਿਣ ਲੱਗਾ ਹਾਂਜੀ ਦੇਖ ਲਿਓ ਅਬ ਲਓ ਥਿਰ ਤੈਸੇ, ਵੇਖ ਲਓ ਉਸੇ ਤਰ੍ਹਾਂ ਹੀ ਚੇ। ਕਹਿਣ ਲੱਗਾ ਜਿਵੇਂ ਤੁਸੀਂ ਮੈਨੂੰ ਦਿੱਤੀ ਨਾ ਕਾਗਜ਼ ਵੀ ਉਸੇ ਤਰ੍ਹਾਂ ਲਪੇਟਿਆ ਤੇ ਉਹ ਧਾਗਾ ਵੀ ਉਸੇ ਤਰ੍ਹਾਂ ਬੱਝਾ, ਕੁਛ ਨੀ ਫਰਕ ਪਿਆ। ਆ ਲੋ ਆਪਣੀ ਤੇਗ ਰੱਖ ਲੋ। ਕਹਿਣ ਲੱਗਾ ਹਾਂਜੀ ਕੱਟਿਓ ਨਾ ਰੰਚਕ ਟੁੱਟਿਓ ਨਾ ਧਾਗਾ, ਨਾ ਤੇ ਕਾਗਜ਼ ਹੀ ਕੱਟਿਆ ਗਿਆ ਤੇ ਨਾ ਧਾਗਾ ਹੀ ਟੁੱਟਿਆ। ਕਹਿਣ ਲੱਗਾ ਹਾਂਜੀ ਪ੍ਰਥਮ ਸਮਾਨ ਤੇਗ ਸੋ ਲਾਗਾ, ਆ ਲੋ ਪਹਿਲਾਂ ਦੀ ਤਰ੍ਹਾਂ ਤੇਗ ਨੂੰ ਸਾਰਾ ਕੁਝ ਉਵੇਂ ਦਾ ਉਵੇਂ ਲੱਗਾ। ਤੇ ਸਾਧ ਸੰਗਤ ਤੇਗ ਨੂੰ ਧਾਗਾ ਔਰੰਗਜ਼ੇਬ ਨੇ ਆਪਣੇ ਹੱਥੀਂ ਪੱਤਾ ਸੀਗਾ ਜੀ। ਕਹਿਣ ਲੱਗਾ ਵੇਖ ਲੋ ਸਾਰਾ ਕੁਝ ਉਵੇਂ ਪਿਆ ਚੇ। ਹਾਂਜੀ ਸਭ ਸੋ ਜੈਸੇ ਪ੍ਰਥਮ ਉਬਾਚਾ, ਹਾਂਜੀ ਕੱਟਿਓ ਨਾ ਕਾਗਜ਼ ਕਰਿਓ ਸੋ ਸਾਚਾ। ਵਾਕਈ ਉਹ ਵਾਕੇ ਬਹਾਦਰ ਸਨ, ਉਹ ਵਾਕੇ ਤੇਗ ਬਹਾਦਰ ਸਨ। ਗੱਜ ਕੇ ਆਖੋ ਸਾਡੀ ਤੇਗ ਉਹਨਾਂ ਦਾ ਕੁਝ ਵੀ ਵਿਗਾੜ ਨਹੀਂ ਸਕੀ, ਉਹ ਤੇ ਪਹਿਲਾਂ ਵੱਖਰਾ ਹੋਇਆ ਪਿਆ ਸੀ ਕੰਮ ਜੀ। ਹਾਂਜੀ ਲੋਕ ਹਜ਼ਾਰੋਂ ਦੂਰ ਕੇ ਨੇਰੇ, ਸਗਰੇ ਖਰੇ ਤਿੰਨਹੂੰ ਦਿਸ਼ਹੇਰੇ, ਪਰ ਇੱਕ ਅਸਚਰਜਤਾਈ ਦੀ ਗੱਲ ਹੋਈ ਔਰੰਗਜ਼ੇਬ ਬਾਦਸ਼ਾਹ। ਔਰੰਗਜ਼ੇਬ ਕਹਿੰਦਾ ਦੱਸੋ ਕੀ ਹੋਇਆ। ਕਹਿਣ ਲੱਗੇ ਹਜ਼ਾਰਾਂ ਲੋਕ ਸਨ ਉੱਥੇ ਪਰ ਇੱਕ ਗੱਲ ਦਾ ਪਤਾ ਨਹੀਂ ਲੱਗਾ ਸਾਨੂੰ। ਹਾਂਜੀ ਅਚਰਜ ਭਇਓ ਸੀਸ ਨਹਿ ਪਾਇਓ, ਪਤਾ ਨਹੀਂ ਕੀ ਗੱਲ ਹੋਈ। ਹਜ਼ਾਰਾਂ ਲੋਕ ਸਨ, ਹਜ਼ਾਰਾਂ ਲੋਕਾਂ ਵਿੱਚੋਂ ਇੱਕ ਨੇ ਵੀ ਗੁਰੂ ਜੀ ਦਾ ਸੀਸ ਮੁੜ ਨਹੀਂ ਵੇਖਿਆ। ਕਹਿਣ ਲੱਗਾ ਮਹਾਰਾਜ ਦਾ ਸੀਸ ਕਿੱਥੇ ਗਿਆ, ਮਾਫ ਕਰਿਓ ਉਹਨਾਂ ਹਜ਼ਾਰਾਂ ਦੇ ਭਾਗ ਨਹੀਂ ਸੀ ਹੈਗੇ ਸਾਧ ਸੰਗਤ। ਉਹਨਾਂ ਵਿੱਚੋਂ ਜਿੱਥੇ ਜਿੱਥੇ ਰਸਤੇ 'ਚ ਸਤਿਗੁਰੂ ਨੇ ਜਾਣਾ ਉੱਥੇ ਵੀ ਵਿਰਲਿਆਂ ਦੇ ਭਾਗ ਹੋਣੇ ਜਿਨ੍ਹਾਂ ਨੇ ਮੇਰੇ ਸਤਿਗੁਰੂ ਦੇ ਪਵਿੱਤਰ ਸੀਸ ਦੇ ਦਰਸ਼ਨ ਕਰਨੇ ਨੇ ਜੀ। ਉਹਨਾਂ ਹਜ਼ਾਰਾਂ ਦੇ ਭਾਗ ਨਹੀਂ ਸੀ ਹੈਗੇ। ਕਹਿਣ ਲੱਗਾ ਹਜ਼ਾਰਾਂ ਬੰਦਿਆਂ 'ਚੋਂ ਕਿਸੇ ਇੱਕ ਨੇ ਵੀ ਪਰਤ ਕੇ ਗੁਰੂ ਜੀ ਦਾ ਸੀਸ ਨਹੀਂ ਵੇਖਿਆ, ਸੀਸ ਗਿਆ ਕਿੱਥੇ। ਵੇਖਿਓ ਨਾ ਕਿਨਹੂੰ ਕਿਸੂ ਉਠਾਇਓ, ਕਿਸੇ ਨੂੰ ਚੁੱਕਦੇ ਹੋਇਆ ਸੀਸ ਵੀ ਨਹੀਂ ਵੇਖਿਆ। ਹਰ ਸੰਗਤ ਸੀਸ ਧਰਤੀ 'ਤੇ ਡਿੱਗਿਆ ਹੋਵੇ ਤੇ ਥੱਲੋਂ ਕੋਈ ਸੀਸ ਚੁੱਕੇ, ਸੀਸ 'ਤੇ ਧਰਤੀ 'ਤੇ ਡਿੱਗਿਆ ਹੀ ਨਹੀਂ ਸੀਗਾ। ਕਹਿਣ ਲੱਗਾ ਕਿਸੇ ਨੇ ਵੇਖਿਆ ਨੀ ਵੀ ਕੋਈ ਸੀਸ ਚੁੱਕ ਕੇ ਲੈ ਕੇ ਜਾ ਰਿਹਾ ਹੋਵੇ। ਹਾਂਜੀ ਬ੍ਰਿੰਦ ਸਿਪਾਹੀ ਇਤ ਉਤ ਫਿਰੇ, ਉਹ ਦੱਸ ਰਿਹਾ। ਕਹਿਣ ਲੱਗਾ ਸਾਡੇ ਇੰਨੇ ਸਿਪਾਹੀ ਇਧਰ ਉਧਰ ਫਿਰ ਰਹੇ ਸਨ, ਖੋਜ ਰਹੇ ਨਹਿ ਦੇਖਿਓ ਕਰੈ, ਬੜਾ ਉਹਨਾਂ ਨੇ ਸੀਸ ਨੂੰ ਖੋਜਿਆ ਪਰ ਸੀਸ ਮਾਨੋ ਉੱਡ ਕੇ ਹੀ ਕਿਤੇ ਚਲੇ ਗਿਆ ਹੋਵੇ। ਕਹਿਣ ਲੱਗਾ ਤੇ ਸਾਧ ਸੰਗਤ ਇਹ ਤੇ ਭਾਈ ਜੈਤਾ ਜੀ ਦੇ ਕੋਲੋਂ ਸੇਵਾ ਲੈਣੀ ਸੀਗੀ, ਮਹਾਰਾਜ ਨੇ ਵਡਿਆਈ ਬਖਸ਼ਣੀ ਸੀਗੀ। ਜੇ ਮਹਾਰਾਜ ਚਾਹੁੰਦੇ ਤੇ ਸੀਸ ਦਿੱਲੀ ਤੋਂ ਉੱਡ ਕੇ ਆਨੰਦਪੁਰ ਸਾਹਿਬ ਵੀ ਆ ਸਕਦਾ ਸੀਗਾ ਜੀ, ਮਹਾਰਾਜ ਸਾਹਿਬ ਦਾ ਸੀਸ ਸਿੱਧਾ ਵੀ ਆ ਸਕਦਾ ਸੀਗਾ ਜੀ। ਇਹ ਤੇ ਮਹਾਰਾਜ ਨੇ ਰਸਤੇ 'ਚ ਅਜੇ ਕਈਆਂ ਨੂੰ ਦਰਸ਼ਨ ਦੇਣੇ ਜੀ। ਇਹ ਤੇ ਮਹਾਰਾਜ ਨੇ ਸਿੱਖ ਕੋਲੋਂ ਸੇਵਾ ਲੈਣੀ ਜੀ।
औरंगजेब बादशाह सारी गल सुन रहा, वह कहते अही सीस बड़ा लब्भा पर सीस नहीं लभ्या, धड़ उन्हां दा पिया पर सीस नहीं मिलिया। कहन लगे हां जी सब को डर दे ऊच सुनावा, बड़ा डर दे दे के उची उची सुनाईयां गईयां गल्लां पर कोई बोलिया नहीं भी सीस किथे गया उन्हां दा। हां जी ताऊ ना किसते हाथ न आया, किसे दे हाथों सीस नहीं आया, पता नहीं लगा महाराज साहब दा सीस किथे गया, पर गुरमुखो सीस ते नहीं आया, पर जिस थां ते सीस उतरिया उस थां ते गुरद्वारा सीस गंज अज भी बनिया होया जी, उस गुरद्वारा साहब दा नाम ही सीस गंज है। हां जी एक एक को बहर बिलोका, कहन लगे हजारां बंदे सन कल्ले कल्ले दी तलाशी लई, पर बादशाह कल्ले कल्ले मनुख दी तलाशी करके भी सीस नहीं लब्भा। कहन लगे सीस नहीं लब्बा उन्हां दा, सीस किथे गया। हां जी सब को गमन करन ते रोका, असी किहे नूं घर जाण, हर एक नूं घर जाण तों मना करता जदों हनेरी थम्मी, पर ओह सीस लब्भा ही नहीं किहे कोलों, ते साध संगत हनेरी ते चलाई सतगुरु ने इस करके सी भी जैता जी दिल्ली तों बाहर हो जाण जी, इह सीस इत्थे लब्भण दिओ ते सीस लै के दिल्ली तों बाहर पहुंच गए सीगे जी। हां खोजे गनी गरीब जो जिते, अमीर गरीब दिल्ली सारिया दे घरां च फोलिया पर गुरु दा सीस नहीं लब्बा। कहन लगे हां जी ताऊ सीस ने पायो किते, हां जी कै जमीन मैं प्रवेश्यो जाई, ते ओ जिन्हें तेग चलाई ना महाराज दे सीस उत्ते, औरंगजेब बादशाह नू कहिंदा बादशाह इंज लगता जिमें धरती पाट गई हो, धरती विच गुरु जी का शरीर सीस चले गया हो। कहन लगा जदों लब्भा ही नहीं सीस, कहन लगा इंज लगता जिमें धरती पाट गई हो, धरती दे विच गुरु जी का सीस प्रवेश कर गया हो। हां जी कै असमान उड्यो सहसाई, ते जे इस तरह नहीं ना, ते कहन लगा बादशाह फिर इस तरह लगता जिमें सीस महाराज दा असमान च ही उड गया होवे। कहन लगे उन्हां दा सीस नहीं लब्भा, साध संगत विरलियां भागां वालियां नूं मेरे सतगुरु मेरे दाता जी दे सीस दे दर्शन होने सन जी, हर एक नूं सीस दे थोड़ी दर्शन हो जाने सीगे जी। हां जी जब लो धर पर लाग्यो रहियो, जिन्ना चिर तक धड़ दे नाल सिर सीगा ना सीस सी, हां जी तब लो तहां सगल ही लहेओ, ओना चिर तक ते सीस सब ने वेख्या। हां जी मैं जब ही कर तेग उभारी, पर जदों मैं हाथ विच तेग फड़ के तेग तां नूं कीती, कहन लगा हां जी उपर ग्रीवा चहियो परहारी, ते जदों मैं वार करना चाहिया ओना दे गर्दन उत्ते, हां जी भयो लोप अवलोक्यो नाहीं, बस इयो लगा जिवें सीस अलोप ही हो गया होवे। कहन लगे सीस लब्भा ही नहीं, कहन लगा हां जी खरे हजारों लोकन माही, हजारां लोकां नूं पुछिया पर हजारां विच्चों एक भी बंदा दसण नूं तैयार नहीं हैगा भी सीस गया किहड़े पासे जी। कल तुसीं कथा सुनी साध संगत, जदों सीस उतरिया एकदम हनेरी इन्नी वगन लग पई भी सब दियां अक्खां बंद हो गईयां सीगियां जी, जे अखां किसे दियां खुलियां सी तो भाई जैता जी दियां सी, ओह भी उदों जदों झोली च सतगुरु दा उहनां ने सीस वेख्या जी। ते कल भी बेनती कीती गुरमुखो जिस सिख दी झोली च सतगुरु दा सीस पिया होवे, ते सिख ने अपनी झोली च गुरु दा सीस वेख्या होवे, सीस दे दर्शन करके अंदर की वर्तारा वरत्या होएगा जी, ये ते भाई जैता जी जाणदे जी। हां जी भयो लोप अवलोक्यो नाही, हां जी खरे हजारों लोकन माही, हां जी मूर्ख शाह बिसूरत पारा, औरंगजेब बादशाह मूर्ख बंदा वो बड़ा बिसूरिया बड़ा झूरिया भी साडी इन्नी फौज हजारां लोक वो गुरु जी का एक सीस नहीं सांभ सके। कहन लगा हां जी नह शल समझियो नहन बेचारा, समझ ओनू भी नहीं आई भी सीस किथे पहुंच गया जी। इधर जदों सीस पहुंचना है ना, ते जिस सीस थान ते
ਸੀਸ ਦਾ ਸਸਕਾਰ ਹੋਣਾ, ਉਸ ਥਾਂ 'ਤੇ ਥੜਾ ਬਣਿਆ ਹੋਇਆ ਸਾ ਸੰਗਤ, ਉਸ ਥੜੇ ਵਿੱਚ ਇੱਟਾਂ ਜੇ ਲਾਈਆਂ ਨਾ ਅਤੇ ਉਹ ਦਸਵੇਂ ਪਾਤਸ਼ਾਹ ਨੇ ਆਪਣੇ ਹੱਥੀਂ ਲਾਈਆਂ ਜੀ। ਅੱਜ ਵੀ ਉਹ ਥੜਾ ਗੁਰਦੁਆਰਾ ਸੀਸਗੰਜ ਸਾਹਿਬ ਸ੍ਰੀ ਅਨੰਦਪੁਰ ਸਾਹਿਬ ਵਿੱਚ ਸੁਭਾਏਮਾਨ ਹੈ ਜੀ। ਪਰ ਔਰੰਗਜ਼ੇਬ ਨੂੰ ਥੋੜ੍ਹੀ ਇੰਨੀ ਪਵਿੱਤਰ ਵਸਤੂ, ਇੰਨੇ ਪਵਿੱਤਰ ਸੀਸ ਦੇ ਦਰਸ਼ਨ ਹੋਣੇ ਹੈਗੇ ਜੀ। ਹਾਂਜੀ, ਸਿਰ ਨਾ ਦੀਨਸ ਨਿਜ ਸਿਰ ਦੀਨਾ, ਕਹਿਣ ਲੱਗਾ ਸਿਰ ਤੇ ਦੇ ਤਾ, ਵਾਕੇ ਉਹਨਾਂ ਸਿਰੜ ਨਹੀਂ ਦਿੱਤਾ ਆਪਣਾ ਜੀ। ਹਾਂਜੀ, ਜਿਨ ਮੋਹ ਕਰਾ ਮਾਤ ਅਤ ਪੀਨਾ, ਇਹੋ ਹੀ ਤੇ ਵੱਡੀ ਕਰਾ ਮਾਤ ਹੈ ਕਹਿਣ ਲੱਗਾ, ਗੱਜ ਕੇ ਆਖੋ ਵਾਹਿਗੁਰੂ, ਆਹੋ ਹੀ ਕਰਾ ਮਾਤ ਸੀ ਕਹਿਣ ਲੱਗਾ ਜਿਹੜੀ ਵੇਖਣਾ ਚਾਹੁੰਦੇ ਸਾਂ। ਇਹ ਨਹੀਂ ਵੀ ਮਹਾਰਾਜ ਨੇ ਆਪਣੇ ਆਪ ਨੂੰ ਬਚਾਉਣ ਵਾਸਤੇ ਕਰਾ ਮਾਤ ਨਹੀਂ ਵਿਖਾਈ, ਸੀਸ ਦਿੱਤਾ ਸੱਚੇ ਪਾਤਸ਼ਾਹ ਨੇ। ਹਾਂਜੀ, ਅਬ ਧਰ ਪਰ ਰੱਖੋ ਚੁਕਸਾਈ, ਕਹਿਣ ਲੱਗਾ ਹੁਣ ਉਹਨਾਂ ਦੇ ਧੜ ਤੇ ਹੀ ਕਹਿਣ ਲੱਗੇ ਚੁਕਸਾਈ ਰੱਖੋ, ਪਹਿਰਾ ਰੱਖੋ, ਕੋਈ ਧੜ ਨਾ ਲੈ ਜੇ ਇਸ ਐਵੇਂ, ਕਿਤੇ ਧਾੜੀ ਨਾ ਉਹਨਾਂ ਦਾ ਕਿਤੇ ਗਾਇਬ ਹੋ ਜੇ। ਹਾਂਜੀ, ਹੋਏ ਨਾ ਅਸ ਕੋ ਛਪ ਲੈ ਜਾਈ, ਐਸਾ ਨਾ ਹੋਵੇ ਵੀ ਕੋਈ ਛੁਪ ਕੇ ਉਹਨਾਂ ਦਾ ਧੜ ਲੈ ਜੇ, ਪਰ ਸਾਧ ਸੰਗਤ ਜੀ ਨੇ ਲੈ ਕੇ ਜਾਣਾ ਉਹਨੇ ਲੈ ਹੀ ਜਾਣਾ ਜੀ। ਉਹ ਕੌਣ ਹੈ? ਉਹ ਹੈ ਮੱਖਣ ਸ਼ਾਹ ਜੀ। ਅਤੇ ਮੈਂ ਇੱਕ ਵਿਦਵਾਨ ਨੂੰ ਪੜ੍ਹ ਰਿਹਾ ਸਾਂ, ਵਾਹਿਗੁਰੂ ਮੱਖਣ ਸ਼ਾਹ ਨਹੀਂ ਲੱਖੀ ਸ਼ਾਹ ਜੀ, ਲੱਖੀ ਸ਼ਾਹ। ਮੈਂ ਇੱਕ ਵਿਦਵਾਨ ਨੂੰ ਪੜ੍ਹ ਰਿਹਾ ਸਾਂ, ਉਹ ਕਹਿੰਦਾ ਗੁਰੂ ਤੇਗ ਬਹਾਦਰ ਸਾਹਿਬ ਤੁਹਾਨੂੰ ਦੋ ਸ਼ਾਹ ਮਿਲੇ ਜੀ। ਪਹਿਲੀ ਗੱਲ, ਗੁਰੂ ਤੇਗ ਬਹਾਦਰ ਸਾਹਿਬ ਤੁਸੀਂ ਸ਼ਾਹਾਂ ਦੇ ਸ਼ਾਹ, ਪਰ ਤੁਹਾਨੂੰ ਦੋ ਸ਼ਾਹ ਮਿਲੇ ਮਹਾਰਾਜ, ਦੋ ਸ਼ਾਹ ਮਿਲੇ ਸ਼ਾਹਾਂ ਦੇ ਸ਼ਾਹ ਨੂੰ। ਇੱਕ ਸ਼ਾਹ ਨੇ ਗੁਰੂ ਨੂੰ ਪ੍ਰਗਟਾਇਆ, ਕਿਵੇਂ? ਗੁਰੂ ਲਾਧੋ ਰੇ, ਗੁਰੂ ਲਾਧੋ ਰੇ, ਕੋਠੇ ਚਾੜੂ ਸਰੌਲਾ ਪਾਇਆ। ਉਹਨੇ ਕੋਠੇ 'ਤੇ ਚੜ ਕੇ ਰੌਲਾ ਪਾਇਆ ਸੀਗਾ ਵੀ ਅਸਲੀ ਗੁਰੂ ਇੱਧਰ 'ਚ, ਗੁਰੂ ਲੱਭ ਗਿਆ। ਇੱਕ ਸ਼ਾਹ ਨੇ ਗੁਰੂ ਨੂੰ ਲੁਕਾਇਆ, ਪਤਾ ਕੀ ਕੀਤਾ? ਗੁਰੂ ਸਰੀਰ ਸਮੇਤ ਆਪਣੇ ਘਰ ਨੂੰ ਲਾਂਬੂ ਲਾਇਆ। ਕਹਿੰਦੇ ਇੱਕ ਸ਼ਾਹ ਨੇ ਗੁਰੂ ਨੂੰ ਪ੍ਰਗਟਾਇਆ, ਇੱਕ ਸ਼ਾਹ ਨੇ ਗੁਰੂ ਨੂੰ ਲੁਕਾਇਆ, ਉਹਨੇ ਆਪਣਾ ਫਰਜ਼ ਨਿਭਾਇਆ, ਉਹਨੇ ਆਪਣਾ ਫਰਜ਼ ਨਿਭਾਇਆ। ਦੋਵਾਂ ਨੇ ਆਪੋ ਆਪਣੇ ਫਰਜ਼ ਸਾਧ ਸੰਗਤ ਜੀ ਨਿਭਾਏ। ਜਿਹਦਾ ਫਰਜ਼ ਹੈ ਨਾ, ਜਿਹਦੇ ਕੋਲੋਂ ਸੇਵਾ ਲੈਣੀ ਹੈ, ਉਹ ਵੀ ਸਿੱਖ ਤਿਆਰ ਬੈਠਾ ਹੈ ਜੀ। ਉਹ ਪ੍ਰਸੰਗ ਆਪਾਂ ਕੱਲ੍ਹ ਨੂੰ ਸਾਧ ਸੰਗਤ ਜੀ ਸਰਵਣ ਕਰਾਂਗੇ। ਆਓ ਬੜੇ ਪ੍ਰੇਮ ਦੇ ਨਾਲ ਸਾਰੀ ਸੰਗਤ ਰਸਨਾ ਨੂੰ ਕਰੋ ਪਵਿੱਤਰ, ਗੱਜ ਕੇ ਆਖੋ ਜੋਤੀ ਜੋਤ ਰਲੀ, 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 ਜੋਤੀ ਜੋਤ ਰਲੀ। ਸੱਚੇ ਪਾਤਸ਼ਾਹ ਮਿਹਰ ਕਰਨ, ਕਿਰਪਾ ਕਰਨ, 4 ਮਿੰਟ ਪਏ ਨੇ ਆਪਣੇ, ਸਤਨਾਮ ਵਾਹਿਗੁਰੂ ਕਹਿ ਕੇ ਫਿਰ ਆਪਾਂ ਖਿਮਾ ਮੰਗੀਏ। ਕੋਈ ਰਸਨਾ ਵਾਂਝੀ ਨਾ ਰਹੇ, ਮਹਾਰਾਜ ਜੀ ਦੇ ਚਰਨਾਂ ਦਾ ਧਿਆਨ ਧਰੋ, ਐਂ ਲੱਕ ਸਿੱਧੇ ਕਰਕੇ ਨਾ ਸਾਵਧਾਨ ਹੋ ਕੇ ਬੈਠੋ, ਅਤੇ ਪ੍ਰੇਮ ਨਾਲ ਸਾਰੀ ਸੰਗਤ ਗੱਜ ਕੇ ਕਹੋ ਜੀ ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਬੇਅੰਤ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਦੀ ਆਪ ਦੀ ਖਿਮਾ ਬਖਸ਼ਿਸ਼ ਕਰਨੀ। ਧੰਨ ਸੱਚੇ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਜੀ, ਤੇਗ ਬਹਾਦਰ ਸਿਮਰਿਆ ਘਰ ਨਾਉ ਨੇ ਦਾਵਾ ਧਾਰ, ਸਭ ਥਾਈ ਹੋਏ ਸਭ ਥਾਈ ਹੋਈ ਸਹਾਇ ਦਾ ਅਰਥ ਆਉਣ ਵਾਲੇ ਦਿਨਾਂ 'ਚ ਸਾਨੂੰ ਪਤਾ ਲੱਗੇਗਾ। ਭੁੱਲਾਂ ਚੁੱਕਾਂ ਦੀ ਆਪ ਦੀ ਖਿਮਾ ਬਖਸ਼ਿਸ਼ ਕਰਨੀ। ਸਾਧ ਸੰਗਤ ਜੀ, ਸਭ ਸਿੱਖ ਸੰਗਤ ਦੋਵੇਂ ਹੱਥ ਜੋੜ ਕੇ ਗੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।